नमस्कार, सत श्री अकाल। हैलो ग्लोबल पंजाब शो च नॉर्थ अमेरिका दे ग्लोबल पंजाब टीवी अते कैनेडा दे चैनल पंजाबी दे दर्शकों का स्वागत है। अज आपां गल करांगे केंद्र च नरेंद्र मोदी सरकार दी। सरकार दा पक्ष पूरदिआं राष्ट्रपति ने संसद च सबका साथ सबका विकास दा दावा अपने रस्मी भाषण च कीता है। ये दावा कित्थों तक सही है, ये मसला आप अज विचारांगे। पर उस तो पहलों मैं अज भी दस देवां कि तुसीं इस शो नूं नॉर्थ अमेरिका दे पैसिफिक टाइम मुताबिक शामी 5:30 बजे अते ईस्टर्न टाइम मुताबिक शामी 8:30 बजे मंडे तो फ्राइडे लाइव देख सकते जे। लाइव शो साढ़े इत्थों दे टाइम अनुसार 7 तो 8 बजे सवेरे हुंदा वा। हुण आउंदे आपां अज दे मसले ते। हर बजट सैशन दे पहले दिन भारत दे राष्ट्रपति संसद नूं अपना रस्मी भाषण दिंदे ने। इस साल दे भाषण च राष्ट्रपति प्रणब मुखर्जी ने कई अहम गल्लां कीतियां। बाकी गल्लां तो अलावा उन्हां सरकार वल्लों यह दावा किया कि एनडीए दी मोदी सरकार सबका साथ सबका विकास वास्ते वचनबद्ध है। इस दावे उपर कई तरह के किंतु परंतु हो रहे हैं, क्योंकि भारत की लोकतंत्रता विभिन्नता डायवर्सिटी उपर आधारित है। सरकार के दावे दे जिहड़े आ इहदे कई पहलू आ, घट्टो घट्ट 2-3 पहलू जरूर आ। पहला पहलू तो यह आ कि सरकार सारे राज्यां नूं ते सारियां पार्टियां नूं सियासी पार्टियां नूं नाल लैके चले, सारे लोगों नूं नाल लैके चले। एक तरीके की यूपीए सरकार वेले भी जिवें पहलों हुंदा रहा ते हुण भी उही हो रहा वा कि विरोधी धिर जिहड़े आ जिथे जिहड़ियां राज्यां च विरोधी धिरां दीआं पार्टियां सत्ता दे विच ने उह केंद्र सरकार खिलाफ़ वितकरे दा आरोप लाउंदियां रहियां। इह सिर्फ हुण नहीं, पिछली सरकार वेले भी हुंदा रहा। इह सही है कि सबका साथ लैण वास्ते इनफैक्ट और साथ देण वास्ते दोवें पास्यों पहलकदमी होनी चाहिए आ, केंद्र वालों भी तो राज्यों वालों भी। तुम्हें वेख्या ही आ कि अरुणाचल प्रदेश के इस वेले की होया, सरकार उत्थे बदली आ और केंद्र सरकार इस वेले की जिहड़ी एनडीए सरकार आ उहदे ते इल्ज़ाम लग रहे कि उन्होंने उत्थों की सरकार नूं गिरा के अपनी फेवरेबल सरकार उत्थे सत्ता च लैंदी है। वैसे तो केंद्र वालों राज सरकारां नूं केंद्रीय स्कीमां राही काफ़ी पैसा दिता जाता वा। इस कोई शक नहीं कि वाकई पैसा के राज्यां नूं आउंदा वा, जिस नाल राज सरकारां च सिक्ख्या सेहत कई होर महकमे नूं बहुत फायदा हुंदा। इहदे च पंजाब च भी काफ़ी पैसा आया वा इन्हां स्कीमां वास्ते। पर इस तों इलावा बहुत घट राज्यां नूं केंद्र की मदद जदों उन्हां नूं मदद चाहीदी हुंदी आ उह मिलदी है। हाँ, पिछे जे जम्मू कश्मीर नूं जरूर मोदी सरकार ने ऑलमोस्ट करीब 80,000 करोड़ का पैकेज अज तो 3 महीने पहले नवंबर दिता सी। पर दिलचस्प गल ये आ कि यह पैकेज के बावजूद PDP ते BJP का जिहड़ा गठजोड़ आ वह हाली चलिया नहीं। जिहड़ी PDP आ वह BJP दे नाल गठजोड़ दोबारा करन तो कतरा रही है। इधर पंजाब जिथे अकाली भाजपा गठजोड़ कायम आ, इत्थे अकाली दल लगातार केंद्र तो आर्थिक मदद की गुहार लाउंदा आ रहा वा। प्रधानमंत्री कई बार 2-3 वारी पंजाब चंडीगढ़ आए आ, उन्हां तों आस कीती गई सी कि वह माली सहायता दा ऐलान करनगे, पर यह सहायता हाल तक मिली नहीं। हो सकता कि चोणां दे नज़दीक केंद्र कुछ मदद पंजाब नूं जरूर दे। सो इस जो मैं दस रहा मेरे तो जाहिर है कि सबका विकास हाली तक एक महज नारा ही लगता वा। एक तरीके नाल विकास वास्ते पैसे भी चोणां दे मद्देनज़र ही आउंदे आ कि जे चोणां जितने वास्ते पैसा देना वा तो फिर देंदे आ, नहीं तो नॉर्मल कोर्स दे विच नहीं। पैसे नालों भी ज़्यादा सबका साथ सबका विकास जिहड़ा केंद्र दा नारा वा, इहदा एक समाजिक पहलू भी है। ये पहलू वा मुल्क भर च सारे वर्गां नूं उहनां दी सहमति बनाउणी, और ये सहमति तद ही बन सकती है जे असहनशीलता यानी इनटॉलरेंस दे वाकिया ना होण। इनटॉलरेंस असहनशीलता दे वाकिया जे मुल्क दे विच ना होण ते तद ही सारे बंदे जिहड़े आ सारे लोग जिहड़े आ उह सोचदे आ कि सरकार साडे नाल आ। एक फीलिंग है कि इस पक्खों टॉलरेंस बिल्डअप करने वास्ते ते इनटॉलरेंस का मुकाबला करने वास्ते जिहड़ी NDA सरकार है वह काफ़ी हद तक नाकामयाब रही है। की ये फीलिंग सही है कि सब नूं नाल लैके चलन वास्ते लोड़ींदी सहनशीलता यानी टॉलरेंस, असहनशीलता का अपोजिट जिहड़ा वा की वह नज़र आउंदा वा। इस मसले ते असीं तुहाडे विचार भी जानने चाहवांगे। कुछ सज्जन साडे नाल ऑलरेडी जुड़ गया, देखते हैं उन्होंने की उन्होंने वी पॉइंट है। हैलो हैलो, गुड मॉर्निंग सर। हाँ जी, हाँ जी अनुराग, गुड मॉर्निंग जी सर।
ਟੌਪਿਕ ਬੜਾ ਅੱਛਾ ਚੁਣਿਆ ਸਰ ਤੁਸੀਂ। ਜੀ ਤੇ ਬਿਫੋਰ ਇਲੈਕਸ਼ਨ 2014 ਦੇ ਵਿੱਚ ਜਿਵੇਂ ਮੋਦੀ ਸਾਹਿਬ ਨੇ ਆਪਣੇ ਜਿੰਨੀ ਵੀ ਸਪੀਚਿਸ ਦਿੱਤੀਆਂ ਜੀ, ਉਹਨਾਂ ਦੀਆਂ ਸਪੀਚਿਸ ਤੋਂ ਇਹ ਲੱਗ ਰਿਹਾ ਸੀਗਾ ਵੀ ਜਿਵੇਂ ਉਹਨਾਂ ਦੀ ਸੈਂਟਰ ਰਾਈਟ ਅਪਰੋਚ ਹੈ, ਲੇਕਿਨ ਜਦੋਂ ਇਲੈਕਸ਼ਨ ਹੋ ਗਏ ਤੇ ਗਵਰਨਮੈਂਟ ਬਣ ਗਈ ਜੀ, ਤਾਂ ਉਹਨਾਂ ਦੀ ਅਪਰੋਚ ਬਦਲ ਕੇ ਜੋ ਹੁਣ ਲੱਗ ਰਿਹਾ ਹੈ ਉਹ ਕਾਰਪੋਰੇਟ ਸੈਂਟਰ ਹੋ ਗਈ, ਕਾਰਪੋਰੇਟ ਰਾਈਟ ਹੋ ਗਈ। ਤੇ ਜਿਹੜਾ ਅਸੀਂ ਗੱਲ ਕਹਿੰਦੇ ਕਿ ਸਭ ਦਾ ਨਾਲ ਲੈ ਕੇ ਚੱਲਦੇ ਹਾਂ, ਨਾਲ ਲੈ ਕੇ ਚੱਲਣ ਦੀ ਗੱਲ ਹੈ ਨਹੀਂ। ਜਿੱਥੇ ਵੀ ਇਲੈਕਸ਼ਨ ਹੋਣੇ ਹੁੰਦੇ ਉੱਥੇ ਕਹਿੰਦੇ ਸੀ ਆਹ ਪੈਕੇਜ ਦੇਵਾਂਗੇ, ਉਹਦੇ ਬਹੁਤ ਸਿੰਪਲ ਐਗਜ਼ਾਮਪਲ ਹੈ ਦਿੱਲੀ ਦਾ ਜਾਂ ਬਿਹਾਰ ਦਾ, ਲੇਕਿਨ ਜਦ ਸਰਕਾਰ ਉਹਦੀ ਨਹੀਂ ਬਣਦੀ ਤੇ ਉਸ ਤੋਂ ਬਾਅਦ ਉਹਨੂੰ ਬਿਲਕੁਲ ਇਹ ਕੋਸ਼ਿਸ਼ ਕਰਦੇ ਹੈ ਕਿ ਉੱਥੇ ਦਾ ਜੰਗਲ ਰਾਜ ਆ ਗਿਆ। ਤੇ ਇਸਦੇ ਨਾਲ ਨਾਲ ਜਿਹੜੀ ਇਹ ਗਵਰਨਮੈਂਟ ਹੈ ਵਿਦਆਊਟ ਐਨੀ ਅਕਾਊਂਟੇਬਿਲਟੀ ਹੈ, ਆਈ ਥਿੰਕ ਇੰਡੀਆ ਦੀ ਹਿਸਟਰੀ ਦੇ ਵਿੱਚ ਸਾਨੂੰ ਤਕਰੀਬਨ 20 ਮਹੀਨੇ ਹੋ ਗਏ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੇ ਹਾਲੇ ਤੱਕ ਇੱਕ ਵੀ ਪਬਲਿਕ ਇੰਟਰਵਿਊ ਦਿੱਤਾ, ਤੇ ਜੋ ਵੀ ਉਹਨਾਂ ਦੇ ਜੋ ਵੀ ਕੋਸ਼ਿਸ਼ ਕਰਦੇ ਸਾਰਾ ਕੁਛ ਕਰਦੇ ਆ, ਮੋਰ ਔਰ ਲੈਸ ਕਾਰਪੋਰੇਟ ਵਾਸਤੇ ਆਉਂਦਾ, ਆਮ ਬੰਦੇ ਵਾਸਤੇ ਕੁਛ ਨਹੀਂ ਹੈ। ਰੇਲਵੇ ਦੇ ਕਿਰਾਏ ਵੱਧ ਗਏ, ਤੁਹਾਡੇ ਸਬਸਿਡੀ ਵਾਲੇ ਸਿਲੰਡਰ ਘੱਟ ਗਏ, ਜਿਹੜੇ ਆਪਣੇ ਪੈਟਰੋਲ ਦੇ ਉੱਤੇ ਜਿੰਨਾ ਲੋਕਾਂ ਨੂੰ ਫਾਇਦਾ ਹੋਣਾ ਚਾਹੀਦਾ ਸਰਕਾਰ ਨੇ ਐਕਸਾਈਜ਼ ਡਿਊਟੀ ਵਧਾ ਕੇ ਆਪਣੇ ਪੈਸੇ ਭਰ ਲਏ, ਤੇ ਜਿਹੜੇ ਲੋਕਾਂ ਦੇ ਜਿਹੜੇ ਕਿਸਾਨ ਮਰ ਰਹੇ ਹੈ, ਕਿਸਾਨਾਂ ਦਾ ਕੋਈ ਕਰਜ਼ਾ ਮਾਫ਼ ਨਹੀਂ ਹੋਇਆ, ਲੇਕਿਨ ਬੈਂਕਾਂ ਨੇ ਬੜੇ ਬੜੇ ਕਾਰਪੋਰੇਟ ਦਾ NPA ਕਹਿ ਕੇ ਉਹਨਾਂ ਦਾ ਕਰਜ਼ਾ ਮਾਫ਼ ਕਰਤਾ, ਤੇ ਹੁਣ ਲੋਕਾਂ ਦਾ ਧਿਆਨ ਹਟਾਉਣ ਵਾਸਤੇ ਇਹਨਾਂ ਹੁਣ ਸੂਡੋ ਨੈਸ਼ਨਲਿਜ਼ਮ ਲੈ ਕੇ ਆ ਗਏ ਇਹ, ਤੇ ਲੋਕਾਂ ਨੂੰ ਜਿਹੜੇ ਵਿਰੋਧੀ ਹੈ ਸਭ ਨੂੰ ਕਹਿੰਦੇ ਵੀ ਇਹ ਦੇਸ਼ ਦਰੋਹੀ ਹੈ, ਤੇ ਇਹ ਸਾਡੇ ਦੇਸ਼ ਦਾ ਹਾਲ ਹੈ। ਅਨੁਰਾਗ ਨੇ 3-4 ਬੜੇ ਵਧੀਆ ਪੁਆਇੰਟ ਰੇਜ਼ ਕੀਤੇ ਆ, ਅਹਿਮ ਪੁਆਇੰਟ ਰੇਜ਼ ਕੀਤੇ ਆ ਵੀ ਇੱਕ ਤਾਂ ਸਰਕਾਰ ਜਿਹੜੀ ਆ ਕੇਂਦਰ ਸਰਕਾਰ ਉਹ ਕਾਰਪੋਰੇਟਾਈਜ਼ ਹੋ ਗਈ ਆ, ਵੀ ਜਿਹੜੇ ਵੱਡੇ ਇੰਡਸਟਰੀਅਲ ਹਾਊਸਿਸ ਆ ਉਹਨਾਂ ਦੇ ਪੱਖ ਦੀ ਗੱਲ ਕਰਦੀ ਹੈ, ਲੋਕਾਂ ਦੇ ਪੱਖ ਦੀ ਗੱਲ ਨਹੀਂ ਕਰਦੀ। ਦੂਸਰਾ, ਪ੍ਰਧਾਨ ਮੰਤਰੀ ਨੇ ਪਬਲਿਕ ਐਡਰੈਸ, ਕਈ ਜਿਹੜੇ ਮਸਲੇ ਆ ਪਬਲਿਕ ਇੰਟਰਵਿਊਜ਼ ਜਿਹੜੇ ਆ ਉਹ ਹਾਲੇ ਤੱਕ ਇੱਕ ਵੀ ਇੰਟਰਵਿਊ ਨਹੀਂ ਦਿੱਤਾ, ਔਰ ਹੁਣ ਸਭ ਤੋਂ ਵੱਡੀ ਪ੍ਰੋਬਲਮ ਹੈ ਜਿਹੜੀ ਜਿਹਨੂੰ ਉਹਨਾਂ ਨੇ ਨਾਂ ਦਿੱਤਾ ਵਾ ਸੂਡੋ ਨੈਸ਼ਨਲਿਜ਼ਮ, ਰਾਸ਼ਟਰਵਾਦੀ ਸੂਡੋ ਨੈਸ਼ਨਲਿਜ਼ਮ, ਵੀ ਰਾਸ਼ਟਰਵਾਦੀ ਹੋਣ ਦਾ ਤੁਸੀਂ ਦਾਅਵਾ ਕਰਦੇ ਜੇ ਪਰ ਅਸਲੀਅਤ ਦੇ ਵਿੱਚ ਉਹਨੂੰ ਸਾਰੇ ਲੋਕ ਰਾਸ਼ਟਰਵਾਦੀ ਉਸ ਸੋਚ ਨੂੰ ਨਹੀਂ ਮੰਨਦੇ। ਬਹੁਤ ਇੰਟਰਸਟਿੰਗ ਪੁਆਇੰਟ ਹੈ, ਦੇਖਦੇ ਹਾਂ ਸਾਡੇ ਅਗਲੇ ਕਾਲਰ ਇਹਦੇ 'ਤੇ ਕੀ ਆਪਣਾ ਵਿਊ ਪੁਆਇੰਟ ਰੱਖਦੇ ਆ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਰ, ਮੈਂ ਕੈਲੀਫੋਰਨੀਆ ਤੋਂ ਬੋਲ ਰਹੀ ਹਾਂ ਜੀ। ਸਤਿ ਸ਼੍ਰੀ ਅਕਾਲ ਜੀ, ਕੈਲੀਫੋਰਨੀਆ ਤੋਂ ਕੌਣ ਬੋਲ ਰਹੇ? ਮੈਂ ਸਵਰਨਜੀਤ ਬੋਲਦੀ ਹਾਂ ਜੀ। ਪਰਮਜੀਤ? ਸਵਰਨਜੀਤ ਜੀ। ਸਰਬਜੀਤ? ਹਾਂਜੀ ਸਰਬਜੀਤ ਜੀ, ਸਵਾਗਤ ਹੈ। ਉਹ ਕੱਲ੍ਹ ਤੁਹਾਡੇ ਕੰਟੈਕਟ ਕਰਦੀ ਰਹੀ ਤੇ ਸੋਰੀ, ਮੈਂ ਕੱਲ੍ਹ ਦੇ ਮੁੱਦੇ ਤੇ ਇੱਕ ਲਾਈਨ ਕਹਿਣਾ ਚਾਹੁੰਦੀ ਹੈ। ਹਾਂਜੀ। ਕਿ ਤੁਸੀਂ ਕਹਿ ਰਹੇ ਸੀ ਕਿ ਅਮਰਿੰਦਰ ਸਿੰਘ ਦੀ ਜਾਗੋ ਮੈਮ ਕਿੰਨੀ ਕੁ ਇਹ ਕਾਮਯਾਬ ਹੋਏਗੀ। ਸੰਧੂ ਸਰ, ਮੇਰਾ ਆਂਸਰ ਇਹ ਹੈ ਜੀ, 78 ਤੋਂ ਬਾਅਦ ਆਪਾਂ ਨੂੰ ਕਾਂਗਰਸ ਨੇ ਸੌਣ ਕਿੱਥੇ ਦਿੱਤਾ ਜੀ ਪੰਜਾਬ ਵਾਲਿਆਂ ਨੂੰ ਜੀ। ਜਿਹੜੇ ਸੰਧੂ ਸਰ ਆਪਣੇ ਹੁਣ ਇਹ ਆਪਣੇ ਅਮਰਿੰਦਰ ਨਵੀਂ ਇੱਕ ਚਾਲ ਲੈ ਕੇ ਆ ਰਹੇ ਨੇ ਵੀ ਅਸੀਂ ਪੰਜਾਬ ਨੂੰ ਜਗਾਵਾਂਗੇ, ਹਾਲੇ ਤਾਂ ਇਹਨਾਂ ਦੇ ਜਗਾਇਆ ਹੋਇਆ ਪੰਜਾਬ ਸੁੱਤਾ ਹੀ ਨਹੀਂ ਜੀ। ਪਹਿਲਾਂ ਜਿਹੜਾ ਕੁਛ ਇਹਨੇ ਪੰਜਾਬ ਦੇ ਨਾਲ ਕੀਤਾ, ਜਿਹੜੇ ਬੱਚੇ ਮਾਰੇ ਇਹਨਾਂ ਨੇ, ਮਾਵਾਂ ਭੈਣਾਂ ਹਾਲ ਤੱਕ ਰੋਂਦੀਆਂ ਨੇ, ਉਹ ਤਾਂ ਸੁੱਤੀਆਂ ਨਹੀਂ, ਉਹ ਤਾਂ ਜਾਗਦੀਆਂ ਪਈਆਂ ਨੇ ਜੀ। ਇਹ ਹੁਣ ਇਹ ਕੋਈ ਨਵੀਂ ਕਿਹੜੀ ਚਾਲ ਲੈ ਕੇ ਆਇਆ ਮੇਰੀ ਸਮਝ 'ਚ ਨਹੀਂ ਆਉਂਦੀ ਜੀ। ਨੰਬਰ 2 ਜੀ, ਮੋਦੀ ਸਾਹਿਬ ਬਿਲਕੁਲ ਫੇਲ ਨੇ ਜੀ। ਜੋ ਉਹਨਾਂ ਨੇ ਕਿਹਾ, ਜੋ ਉਹਨਾਂ ਨੇ ਵਾਅਦੇ ਕੀਤੇ ਜੀ, ਉਸ ਟਾਈਮ ਲੱਗਦਾ ਸੀ ਵੀ ਸ਼ਾਇਦ ਸਾਨੂੰ ਬਹੁਤ ਕੁਛ ਇਹ ਕੰਟਰੀ ਨੂੰ ਕੁਛ ਦੇਣਗੇ, ਕਿਉਂਕਿ ਇਹਨਾਂ ਦੀ ਜਿਹੜੀ ਸਪੀਚਸ ਸੀ, ਜੋ ਵੀ ਇਹ ਸਾਡੇ ਨਾਲ ਵਾਅਦੇ ਕਰਦੇ ਸੀ, ਉਹ ਬਹੁਤ ਇਹ ਕਰਦੇ ਸੀ ਲੰਬੇ ਚੌੜੇ, ਪਰ ਉਸ ਤੋਂ ਬਾਅਦ ਇਹ ਆਪਣੇ ਇੰਡੀਆ 'ਚ ਘੱਟ ਰਹਿੰਦੇ ਜੀ ਅਤੇ ਬਾਹਰ ਦੀਆਂ ਸੈਰਾਂ ਜ਼ਿਆਦਾ ਕਰਦੇ ਨੇ ਜੀ। ਓਕੇ, ਥੈਂਕ ਯੂ ਸੰਧੂ। ਮਿਹਰਬਾਨੀ ਮਿਹਰਬਾਨੀ ਸਰਬਜੀਤ ਜੀ। ਇਨਫੈਕਟ ਉਹਨਾਂ ਨੇ ਦੋ ਮਸਲਿਆਂ ਦੇ ਉੱਤੇ ਟਿੱਪਣੀ ਕੀਤੀ ਆ, ਇੱਕ ਤਾਂ ਅੱਜ ਦੇ ਮਸਲੇ 'ਤੇ ਕਿ ਮੋਦੀ ਸਾਹਿਬ ਜਿਹੜੇ ਆ ਉਹ ਸਿਰਫ ਉਹਨਾਂ ਦੇ ਮਹਿਜ਼ ਵਾਅਦੇ ਹੀ ਆ, ਬਹੁਤਾ ਜਿਹੜਾ ਪ੍ਰਧਾਨ ਮੰਤਰੀ ਮੁਲਕ ਤੋਂ ਬਾਹਰ ਰਹਿੰਦਾ ਵਾ ਉਹਨੇ ਮੁਲਕ ਦੇ ਵਿੱਚ ਕੀ ਅਚੀਵ ਕਰਨਾ ਵਾ। ਅਤੇ ਦੂਸਰਾ, ਉਹਨਾਂ ਨੇ ਕੱਲ੍ਹ ਤਾਂ ਟਿੱਪਣੀ ਕੀਤੀ ਸੀ ਵੀ ਜਿਹੜੇ ਦੋ ਨਵੀਆਂ ਸਕੀਮਸ ਆਪਣੇ ਪਰਿਵਾਰ ਜੋੜੋ ਸਕੀਮ ਔਰ ਕਾਂਗਰਸ ਨੇ ਪੰਜਾਬ ਜਾਗੋ ਪੰਜਾਬ ਸਕੀਮ ਜਿਹੜੀਆਂ ਚਲਾਈਆਂ ਉਹਦੇ 'ਤੇ ਉਹਨਾਂ ਟਿੱਪਣੀ ਕੀਤੀ ਆ। ਉਹਨਾਂ ਕਿਹਾ ਕਾਂਗਰਸ ਦੀ ਜਿਹੜੀ ਸਕੀਮ ਹੈ ਉਹਦੇ ਦੀ ਉਹਦੀ ਉਹਨਾਂ ਆਲੋਚਨਾ ਕੀਤੀ। ਉਹਨਾਂ ਕਿਹਾ ਵਾ ਕਿ ਪੰਜਾਬ ਨਾਲ ਜੋ ਕਾਂਗਰਸ ਨੇ ਕੀਤਾ, ਪੰਜਾਬ ਹਾਲੀ ਵੀ ਉਹਦਾ ਖਮਿਆਜ਼ਾ ਭੁਗਤ ਰਿਹਾ ਵਾ। ਸੋ ਪੰਜਾਬ ਨੂੰ ਜਿਸ ਤਰ੍ਹਾਂ ਉਹਨਾਂ ਜਗਾਇਆ ਸੀ ਉਹ ਤਾਂ ਸੁੱਤਾ ਹੀ ਨਹੀਂ ਹਾਲੀ, ਉਸ ਤੋਂ ਬਾਅਦ ਨੁਕਸਾਨ ਜੋ ਝੇਲਿਆ ਸੀ ਉਹ ਨੁਕਸਾਨ ਹਾਲੀ ਵੀ ਉਹਦੇ ਜ਼ਖਮ ਜਿਹੜੇ ਆ ਉਹ ਹਰੇ ਆ। ਸੋ ਇਹ ਕੀ ਜਿਹੜੀ ਇਸ ਵੇਲੇ ਉਹ ਜਗਾਉਣ ਦੀ ਗੱਲ ਕਰ ਰਹੇ ਆ ਉਹ ਕੀ ਕਹਿਣਾ ਚਾਹੁੰਦੇ ਆ, ਸੋ ਉਹਨੂੰ ਉਹਨਾਂ ਕੁਸ਼ਚਨ ਕੀਤਾ ਵਾ। ਇਨਫੈਕਟ ਇਹ ਕੱਲ੍ਹ ਦਾ ਮਸਲਾ ਸੀਗਾ। ਸੋ ਕਈ ਜਿਹੜੇ ਸੱਜਣਾਂ ਨੇ ਸਾਡਾ ਕੱਲ੍ਹ ਦਾ ਸ਼ੋਅ ਨਹੀਂ ਵੇਖਿਆ ਉਹ ਹੈਰਾਨ ਹੋ ਰਹੇ ਹੋਣੇ ਵੀ ਕੀ ਗੱਲ ਹੋ ਰਹੀ ਆ। ਅੱਜ ਅਸੀਂ ਡਿਸਕਸ ਕਰ ਰਹੇ ਹਾਂ ਕੇਂਦਰ ਦਾ ਜਿਹੜਾ ਜਿਹੜਾ ਨਾਰਾ ਵਾ ਕਿ ਸਭ ਕਾ ਸਾਥ ਸਭ ਕਾ ਵਿਕਾਸ, ਕਿ ਉਹ ਇਹਦੇ ਵਾਸਤੇ ਵਚਨਬੱਧ ਆ। ਇਹਦੇ 'ਤੇ ਅਸੀਂ ਤੁਹਾਡੇ ਸਭ ਦੇ ਵਿਚਾਰ ਸਾਂਝੇ ਕਰ ਰਹੇ ਹਾਂ ਕਿ ਤੁਹਾਡੇ ਸਭ ਦਾ ਇਹਦੇ ਬਾਰੇ ਕੀ ਖਿਆਲ ਹੈ, ਕੀ ਇਹ ਵਾਅਦਾ ਜਿਹੜਾ ਵਾ ਇਹ ਜਿਹੜਾ ਦਾਅਵਾ ਵਾ ਇਹ ਕੇਵਲ ਦਾਅਵਾ ਹੀ ਆ ਜਾਂ ਵਾਕਈ ਇਹਨੂੰ ਸਰਕਾਰ ਜਿਹੜੀ ਆ ਉਹ ਇੰਪਲੀਮੈਂਟ ਕਰਨ ਵਾਸਤੇ ਸੰਸੇਅਰ ਆ।
ਦੇਖਦੇ ਹਾਂ ਸਾਡੇ ਅਗਲੇ ਕਾਲਰ ਜਿਹੜੇ ਉਹ ਕੀ ਕਹਿਣਾ ਚਾਹੁੰਦੇ। ਹੈਲੋ ਹੈਲੋ ਹਾਂਜੀ ਹਾਂਜੀ ਮਿਸਟਰ ਸੰਧੂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਜੀ ਮੈਂ ਦਵਿੰਦਰ ਮਾਨ ਬੋਲ ਰਿਹਾ ਸਰੀ ਵੈਨਕੂਵਰ ਕੈਨੇਡਾ ਤੋਂ। ਬਲਵਿੰਦਰ ਮਾਨ ਸਰੀ ਕੈਨੇਡਾ। ਹਾਂਜੀ ਭਾਈ ਸਾਹਿਬ। ਦਵਿੰਦਰ ਮਾਨ ਬਰਿੰਦਰ ਮਾਨ ਪਰਮਾਤਮਾ ਪਿੰਕੀ ਵਰਗੇ ਬੰਦਾ ਨੂੰ ਸਮਤ ਬਖਸ਼ੇ ਜਿਹੜੇ ਸਮਝਦੇ ਕਿ ਪੰਜਾਬ ਦੀ ਜਨਤਾ ਬੇਵਕੂਫ ਹੈ, ਵੀ ਅੱਜ ਕੁਛ ਹੋਰ ਕਹਿਦਾ ਕੱਲ ਕੁਛ ਹੋਰ ਕਹਿ ਦਾਂਗੇ। ਨੈਕਸਟ ਚੀਜ਼ ਜਿਹੜਾ ਤੁਹਾਡਾ ਅੱਜ ਦਾ ਟੋਪਿਕ ਹੈ ਸਭ ਕਾ ਸਾਥ ਤੇ ਸਭ ਕਾ ਵਿਕਾਸ, ਐਜ਼ ਆਲਵੇਜ਼ ਅੱਜ ਦਿਨ ਮੇਮੇ ਦੀ ਤਰ੍ਹਾਂ ਇੱਕ ਮੇਮੇ ਹੀ ਹੈ, ਹੋਰ ਕੁਛ ਵੀ ਨਹੀਂ ਜੀ। ਬਿਕੋਜ਼ ਇਨਟੋਲਰੈਂਸ ਓਬਵੀਅਸਲੀ ਹਰ ਜਗ੍ਹਾ ਵੱਧ ਰਿਹਾ, ਤੁਸੀਂ ਦੇਖ ਰਹੇ ਹੋ ਕਿ ਕਨਈਆ ਨਾਲ ਕੀ ਹੋਇਆ, ਉਸ ਤੋਂ ਇਲਾਵਾ ਜਿਹੜਾ ਆਪਣਾ ਜਿਹੜਾ ਹੈਦਰਾਬਾਦ ਦੇ ਸਟੂਡੈਂਟਸ ਨਾਲ ਜੋ ਹੋਇਆ, ਔਰ ਉਸ ਤੋਂ ਇਲਾਵਾ ਜੋ ਮਾਈਨੋਰਿਟੀ ਕਮਿਊਨਿਟੀ ਦੇ ਨਾਲ ਜਦੋਂ ਦੀ ਸਰਕਾਰ ਆਈ ਹੈ ਕੀ ਹੋ ਰਿਹਾ, ਇਹ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਇਹ ਸਭ ਨੂੰ ਪਤਾ। ਤੇ ਸਾਰਿਆਂ ਦਾ ਸਾਥ ਓਬਵੀਅਸਲੀ ਜਿਸ ਤਰ੍ਹਾਂ ਤੁਸੀਂ ਵੀ ਮੈਂਸ਼ਨ ਕੀਤਾ, ਉਦੋਂ ਹੀ ਹੋ ਸਕਦਾ ਜਦੋਂ ਸਾਰੀ ਦੁਨੀਆ ਜਾਂ ਸਾਰੇ ਸਾਡੇ ਦੇਸ਼ ਦੀ ਜਨਤਾ, ਸਾਰੇ ਧਰਮ, ਹਰ ਪੱਖ, ਹਰ ਵਰਗ ਇਹਨਾਂ ਨਾਲ ਖੁਸ਼ ਹੋਏ, ਇਹਨਾਂ ਦੀ ਪੋਲਿਸੀ ਦੇ ਉੱਤੇ ਚੱਲੇ ਤੇ ਇਹਨਾਂ ਦਾ ਵਿਸ਼ਵਾਸ ਕਰੇ ਜੀ। ਹੁਣ ਤੁਸੀਂ ਸੋਸ਼ਲ ਮੀਡੀਆ 'ਤੇ ਦੇਖ ਹੀ ਰਹੇ ਹੋ, ਮੈਂ ਜ਼ਿਆਦਾ ਟਾਈਮ ਨਹੀਂ ਲਊਂਗਾ, ਪਰ ਇਹੀ ਉਹ ਨਰਿੰਦਰ ਮੋਦੀ ਸਾਹਿਬ ਨੇ ਜਿਹੜੇ ਕਿ ਮਨਮੋਹਨ ਸਿੰਘ ਉਹਨਾਂ ਦੀ ਸਰਕਾਰ ਵੇਲੇ ਜਿਹੜੇ ਕਹਿੰਦੇ ਸੀਗੇ ਕਿ ਡਾਲਰ ਦੇ ਨਾਲ ਸਰਕਾਰ ਜਿਹੜੀ ਕੰਪੀਟੀਸ਼ਨ ਲਾ ਰਹੀ ਹੈ ਕੌਣ ਜ਼ਿਆਦਾ ਥੱਲੇ ਤੇਜ਼ੀ ਨਾਲ ਗਿਰੇਗਾ ਜੀ, ਉਹੀ ਹੈ ਜਿਹੜੇ ਕਹਿੰਦੇ ਸੀ ਕਿ ਓਬਾਮਾ ਓਬਾਮਾ ਕਰਦੇ ਹੈ, ਵੀ ਪਾਕਿਸਤਾਨ ਨਾਲ ਕੁਛ ਮੂੰਹ ਤੋੜ ਜਵਾਬ ਨਹੀਂ ਦੇ ਸਕਦੇ, ਕਾਲਾ ਧਨ ਨਹੀਂ ਲੈ ਸਕਦੇ। ਤੇ ਮੋਦੀ ਸਾਹਿਬ ਨੇ ਦੁਨੀਆ ਦਾ ਸਾਰੇ ਦੇਸ਼ ਘੁੰਮ ਲਿਆ, ਇੱਕ ਸਵਿਟਜ਼ਰਲੈਂਡ ਹੀ ਨਹੀਂ ਗਏ ਅਜੇ ਤੱਕ ਜੀ, ਤੇ ਸਭ ਦਾ ਸਾਥ ਦੇ ਵਿਚਾਰੇ ਕਿਵੇਂ ਐਕਸਪੈਕਟ ਕਰ ਸਕਦੇ, ਮੈਨੂੰ ਤਾਂ ਇਹ ਸਮਝ ਵੀ ਨਹੀਂ ਲੱਗ ਰਹੀ। ਤੇ ਦੂਸਰੀ ਗੱਲ ਇਹ ਹੈ ਕਿ ਹੁਣ ਇਹਨਾਂ ਨੇ ਦੇਖ ਲਿਆ ਕਿ ਜਦੋਂ ਦੀ ਇਹਨਾਂ ਸਰਕਾਰ ਬਣੀ ਸੀ, ਬੇਸਿਕਲੀ ਬੀਜੇਪੀ ਨਹੀਂ ਸੀ ਜਿੱਤੀ, ਲੋਕਾਂ ਨੇ ਸਿਰਫ, ਕਿਉਂਕਿ ਲੋਕਾਂ ਕੋਲ ਹੋਰ ਕੋਈ ਆਪਸ਼ਨ ਹੀ ਨਹੀਂ ਹੈਗੀ, ਉਹਨੇ ਕਾਂਗਰਸ ਨੂੰ ਹਰਵਾਉਣਾ ਸੀ ਤੇ ਇਸ ਕਰਕੇ ਬੀਜੇਪੀ ਜਿੱਤੀ ਹੈ, ਹੋਰ ਕੁਛ ਨਹੀਂ। ਤੇ ਇਹਨਾਂ ਦੇ ਜਿੱਤਣ ਤੋਂ ਬਾਅਦ ਜਿਹੜੇ ਬਾਕੀ ਜਿਹੜੇ ਸਟੇਟ ਇਲੈਕਸ਼ਨ ਹੋਏ ਨੇ, ਇੱਕ ਹਰਿਆਣਾ, ਇੱਕ ਅੱਧੀ ਕਿਸੇ ਹੋਰ ਜਗ੍ਹਾ ਨੂੰ ਛੱਡ ਕੇ, ਬੀਜੇਪੀ ਦਾ ਕੀ ਹਾਲ ਹੋਇਆ ਅਸੀਂ ਸਾਰੇ ਜਾਣਦੇ ਹਾਂ ਜੀ। ਉਹ ਬੇਸਿਕਲੀ ਮੈਂ ਲੌਂਗ ਸਟੋਰੀ ਸ਼ਾਰਟ ਜਿਹੜੀ ਹੈ ਉਹ ਇਹ ਹੈ ਕਿ ਇਹ ਸਿਰਫ ਜੁਮਲਾ ਹੈ ਜਿਸ ਨੂੰ ਅਸੀਂ ਅੱਜ ਕੱਲ੍ਹ ਕਹਿ ਰਹੇ ਹਾਂ ਫੇਸਬੁੱਕ 'ਤੇ, ਇੱਕ ਹੋਰ ਜੁਮਲਾ ਹੈ ਕਿ ਕਿਸ ਤਰੀਕੇ ਲੋਕਾਂ ਦਾ ਵਿਸ਼ਵਾਸ ਜਿੱਤ ਸਕੀਏ, ਕਿਉਂਕਿ ਇਹਨਾਂ ਦੀ ਜਿਹੜੀ ਟੀ ਆਰ ਪੀ ਰੇਟਿੰਗ ਹੈ, ਜਿਹਨੂੰ ਟੀ ਆਰ ਪੀ ਮੈਂ ਕਹਿ ਦਿੰਦਾ, ਉਹ ਬਹੁਤ ਜ਼ਿਆਦਾ ਡਾਊਨ ਜਾ ਰਹੀ ਹੈ, ਇਹਨਾਂ ਦੀ ਇਮੇਜ ਖਰਾਬ ਹੋ ਰਹੀ ਹੈ, ਹੋ ਚੁੱਕੀ ਹੈ, ਹੋਣੀ ਵੀ ਹੈ। ਮਿਹਰਬਾਨੀ ਮਾਨ ਸਾਹਿਬ, ਗੱਲ ਲੰਬੀ ਹੋ ਰਹੀ, ਮੈਨੂੰ ਕੱਟਣਾ ਪੈ ਰਿਹਾ ਵਾ। ਸੋ ਮਾਨ ਸਾਹਿਬ ਦੇ ਮੁਤਾਬਕ ਇਹ ਸਿਰਫ ਇੱਕ ਨਾਰਾ, ਜਿਹੜਾ ਇੱਕ ਮਹਿਜ਼ ਜੁਮਲਾ ਵਾ, ਔਰ ਇਨਫੈਕਟ ਇਹਦੇ 'ਚ ਕੋਈ ਹਕੀਕਤ ਨਹੀਂ। ਇਹ ਸਰਕਾਰ ਦੀ ਟੀ ਆਰ ਪੀ ਔਰ ਟੈਲੀਵਿਜ਼ਨ ਰੇਟਿੰਗ ਹੁੰਦੀ ਆ, ਵੀ ਉਹ ਟੀ ਆਰ ਪੀ ਰੇਟਿੰਗ ਜਿਹੜੀ ਆ ਸਰਕਾਰ ਦੀ ਇਸ ਵੇਲੇ ਡਾਊਨ ਜਾ ਰਹੀ ਆ। ਉਹਨਾਂ ਨੇ ਬਹੁਤ ਅਹਿਮ ਪੁਆਇੰਟ ਰੇਜ਼ ਕੀਤਾ ਵੀ ਜਿਹੜੀ ਇੱਕ ਮਜੋਰਿਟੀ ਕਮਿਊਨਿਟੀ ਹੁੰਦੀ ਆ, ਉਹਨਾਂ 'ਤੇ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਆ, ਵੀ ਜਿਹੜੇ ਆ ਮਾਈਨੋਰਿਟੀ ਕਮਿਊਨਿਟੀਜ਼ ਆ, ਘੱਟ ਗਿਣਤੀ ਦੇ ਲੋਕ ਆ, ਉਹ ਆਪਣੇ ਆਪ ਨੂੰ ਮਹਿਫੂਸ, ਸੁਰੱਖਿਅਤ ਮਹਿਸੂਸ ਕਰਨ, ਔਰ ਇਹਦੇ ਇਸ ਕੰਮ ਦੇ ਉੱਤੇ ਇਹ ਸਰਕਾਰ ਜਿਹੜੀ ਆ, ਇਸ ਪੱਖੋਂ ਸਰਕਾਰ ਕਾਫੀ ਹੱਦ ਤੱਕ ਨਾਕਾਮਯਾਬ ਰਹੀ ਆ, ਇਹ ਉਹਨਾਂ ਦਾ ਖਿਆਲ ਆ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ, ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ, ਆਖਰੀ ਨੂੰ ਗੁਰਫਤਿਹ ਤੇ ਨਾਲ ਹਰਜੀਤ ਸਿੰਘ ਨੂੰ ਜਿਹੜੇ ਕਾਲਾਂ ਬੁਲਾਉਂਦੇ, ਉਹਨਾਂ ਨੂੰ ਵੀ ਬਹੁਤ ਗੁਰਫਤਿਹ ਬੁਲਾਉਂਦੇ, ਬੜਾ ਪਿਆਰ ਨਾਲ ਬੁਲਾਉਂਦੇ ਆ ਜੀ ਉਹ। ਮਿਹਰਬਾਨੀ ਭਾਈ ਸਾਹਿਬ, ਨਾਲ ਗੱਲ ਕਰਦੇ ਆ ਜੀ। ਜਿਹੜੀ ਤੁਸੀਂ ਅੱਜ ਵਿਸ਼ਾ ਲਿਆਂਦਾ, ਬਹੁਤ ਵਧੀਆ ਵਿਸ਼ਾ ਜੀ, ਇਹ ਜਿਹੜਾ ਮੋਦੀ ਸਾਹਿਬ ਨੇ ਵਾਅਦਾ ਕੀਤਾ, ਇਹ ਬਿਲਕੁਲ ਵਾਅਦੇ ਤੇ ਨਹੀਂ ਰਹਿੰਦੇ, ਅੱਗੇ ਵੀ ਇੱਕ ਗੁਜਰਾਤ 'ਚ ਵੀ ਵਾਅਦੇ ਕਰਦੇ ਰਹੇ, ਆਪਾਂ ਨੂੰ ਪਤਾ ਨਹੀਂ ਲੱਗਦਾ ਸੀ ਉਦੋਂ, ਤੇ ਇਹ ਘੱਟ ਗਿਣਤੀਆਂ ਦੇ ਬਹੁਤ ਵੱਧ ਵਿਰੁੱਧ ਕੰਮ ਕਰਦੇ ਸਮਝ ਲਓ, ਜਾਂ ਮਤਲਬ ਬਿਲਕੁਲ ਉਹਨਾਂ ਦਾ ਕੰਮ ਨਹੀਂ ਕਰਦੇ। ਇਹਨਾਂ ਨੇ ਵਿਕਾਸ ਦੀ ਥਾਂ ਦਿੱਲੀ ਦਾ ਅਤੇ ਸਾਡੇ ਪੰਜਾਬ ਦਾ ਨਾਸ਼ ਕੀਤਾ, ਕਿਉਂਕਿ ਸਾਡੇ ਜਿਹੜੇ ਜਥੇਦਾਰ ਬਣੇ ਆ ਆਪਣੇ ਬਾਦਲ ਸਾਹਿਬ ਹੋਣੀ, ਆਪਦੇ ਆਪ ਨੂੰ ਕਹਿੰਦੇ ਆ ਮੈਂ ਅਕਾਲੀ, ਉਹ ਜਾ ਕੇ ਗੋਡੇ ਟੇਕਦੇ ਆ, ਗੋਡੇ ਟੇਕਦੇ ਆ। ਇਹ ਮੈਂ ਇਹਨਾਂ ਨੂੰ ਕਹਿੰਦਾ ਗੁਰੂ ਸਾਹਿਬ ਅੱਗੇ ਗੋਡੇ ਟੇਕਦੇ, ਤੁਹਾਨੂੰ ਆਪੇ ਮਿਲ ਜੂਗਾ, ਤੁਹਾਨੂੰ ਉਹਦੇ ਤੋਂ ਗੋਡੇ ਟੇਕਦੇ, ਤੁਹਾਨੂੰ ਲਾਂਤਾਂ ਲੈ ਕੇ ਦਿੱਲੀਓਂ ਮੁੜੇ ਆਉਣੇ ਆ। ਗੁਰੂ ਸਾਹਿਬ ਅੱਗੇ ਜਾਓ, ਗੁਰੂ ਸਾਹਿਬ ਨੂੰ ਤਾਂ ਮੇਰੇ ਖਿਆਲ ਜਾਂਦੇ ਨਹੀਂ ਹੋਣੇ, ਅੰਮ੍ਰਿਤਸਰ ਜਾਂਦੇ ਫੋਟੋ ਲਾਉਣ, ਅਤੇ ਗੁਰੂ ਸਾਹਿਬ ਦੇ ਮੱਥੇ ਟੇਕਣ ਦੋ ਸਾਰਾ ਪਰਿਵਾਰ ਅਤੇ ਸਾਰਾ ਕੁਛ ਮਿਲ ਜੂਗਾ। ਇਹ ਕਰਕੇ ਅਸੀਂ ਬਾਕੀ ਲੋਕਤੰਤਰ ਦਾ ਨਾਸ਼ ਕਰਤਾ ਇਹਨਾਂ ਨੇ, ਘੱਟ ਗਿਣਤੀਆਂ ਨੂੰ ਵੇਖੋ ਕੀ ਯੂਨੀਵਰਸਿਟੀਆਂ 'ਚ ਤੇ ਇਹਨਾਂ ਨੇ ਕੀ ਨਵੇਂ ਪੀੜ੍ਹੀ ਨੂੰ ਇਹਨੇ ਦਿੱਤਾ, ਇਹਨੇ ਆਪਣੇ ਨੇ ਬਾਹਰ ਸਾਰਾ ਕਰੀ ਜਾਂਦਾ, ਪਤਾ ਨਹੀਂ ਬਾਹਰ ਇਹਦਾ ਕੀ ਦੱਬਿਆ। ਤੁਹਾਡੀ ਗੱਲ ਬਿਲਕੁਲ ਸਪਸ਼ਟ ਆ, ਤੁਹਾਡੇ ਮੁਤਾਬਿਕ ਲੋਕਤੰਤਰ ਦਾ ਨਾਸ਼ ਕਰਤਾ ਵਾ, ਘੱਟ ਗਿਣਤੀਆਂ ਦੇ ਵਿੱਚ ਬਹੁਤ ਜ਼ਿਆਦਾ ਫੀਅਰ ਆ, ਭੈ ਵਾ, ਔਰ ਇਹਦੇ ਨਾਲ ਨਾਲ ਯੂਨੀਵਰਸਿਟੀਆਂ ਜਿਹੜੇ ਵਿੱਦਿਆ ਦੇ ਔਰ ਨੌਜਵਾਨਾਂ ਦੇ ਅਦਾਰੇ ਆ ਜਿਹੜੇ
उन्हां दे विच बहुत ज़्यादा गड़बड़ी पैदा की है। उत्थे जिहड़ी लिबरल सोच है उन्हूं दबाउण की कोशिश की गई है। देखते हैं साढ़े अगले कॉलर की गल साझी करनी चाहते। हैलो, हाँ जी, सत श्रीकाल जी, हरप्रीत सिंह बोल रहे हैं जी। हाँ जी, हाँ, सत श्रीकाल हरप्रीत। हाँ जी, थोड़ा जा ब्रीफ हरप्रीत। हाँ जी, हाँ जी, मेरे ख्याल तो फ्रीडम ऑफ एक्सप्रेशन तो कोई भी कंट्री की तुम इमेज वेखनी है या फ्यूचर ग्रोथ सोचनी है या मतलब उन्हों की तुसी इंटरनल स्ट्रोंगनैस सोचनी हैगी आ, तो मेरे ख्याल तो फ्रीडम ऑफ स्पीच एक बेस्ट मतलब इवैल्यूएटर तुम यूज कर सकते हो। तो मैं थोड़ा एग्जाम्पल दऊंगा अमेरिका का कि जिथे तुम ठीक आ, जे थानू कंट्री का कोई पक्ष नहीं ठीक लग रहा या ईवन कोई चीज ओवरऑल ही नहीं ठीक लग रही कंट्री की, तुम नारे मार सकते हो। ईवन इतने एक्सट्रीम सुप्रीम कोर्ट ने अपहोल्ड किया कि ईवन तु जो फ्लैग भी साड़ दे, पर मैं तो नहीं वह जी कभी भी कहूँगा, ईवन कोई दुश्मन लई भी नहीं कहूँगा, पर फिर भी मतलब तुम सोच सकते हो कि फ्लैक्सीबिलिटी है। तो आप इंडिया वाल आ जाइए, आप चलो नारे मान की भी गल छीए, इतने आप कोई माड़ा जहा व्यू दिता वा कि अच्छा जी अंबेडकर उन्होंने जी आ किया या कोई होर कोई के दे ले व्यू दिंदा, उत्थे ही मेरे ख्याल तो डांगा खड़ियां हो जांदियां वा। मेरे ख्याल तो ये आ जिहड़ा इंसीडेंट होया ये उत्तों काफी दूर की चीज हुई हैगी आ, जिहड़ी मतलब वो सिस्टम पचा नहीं पा रहा हैगा। तो क्योंकि जे आप छोटी छोटी चीजा ही नहीं पचा सकते तो इतों फिर पता लगता वा कि काफी अजे प्रोग्रेस की लोड़ हैगी आ एजुकेशन दे विच, ते काफी प्रोग्रेस की लोड़ आ टॉलरेंस दे विच। मेहरबानी बिल्कुल सर, हरप्रीत सही क्या। इतने मैं भी ऐड कर दवा कि एमनेस्टी इंटरनेशनल एक बहुत रिस्पेक्टेड ऑर्गेनाइजेशन है, वर्ल्डवाइड ऑर्गेनाइजेशन है, उन्होंने भी यदि अपनी रिपोर्ट बाहर कढ़ी है, बुधवार को रिपोर्ट उन्होंने बाहर आई है, उस रिपोर्ट के उन्होंने भी जिहड़ी भारत दे विच वध रही सहनशीलता वा उहदे ते उन्होंने टिप्पणी की है, और उन्होंने भी कहा वा कि इत्थे फ्रीडम ऑफ एक्सप्रेशन गल करन दी जिहड़ी अपनी ताडी आजादी है उहदे ते भी जिस तरह दीआं रोकां लग रहीआं वा वो सही नहीं ने। सो एमनेस्टी इंटरनेशनल वालों अपनी एनुअल रिपोर्ट के यहोजी टिप्पणी करनी जी मेरे ख्याल वो भी एक साढ़े वास्ते एक आई ओपनर होना चाहिए वा कि सानू अपने सिस्टम्स के बदलाव लियाउण दी लोड़ है। एक होर कॉल लैके फिर मैं छोटी जी ब्रेक लूँगा। हैलो, हाँ जी, हाँ जी भाई, सत श्रीकाल जी। सत श्रीकाल भाई साहब। हाँ जी, मैं कनेडा तो बोलता जी, मैं अपने बेटे को गया इतने। मैं कनेडा तो कहड़ी जगह जी? ਇੱਥੋਂ ਬੋਲਦੇ ਆ ਆਪਣੇ ਰਜਮੰਡ ਦੇ ਵਿੱਚੋਂ ਬੋਲਦੇ ਆ ਜੀ। ਤੇ ਇੱਥੋਂ ਪਿੱਛੋਂ ਕਿੱਥੋਂ ਭਾਈ ਸਾਹਿਬ? ਪਿੱਛੇ ਪਿੰਡ ਧਾਂਦਲਾ ਪਿੰਡ ਆ ਜੀ, ਮਹਿਮੂਦਪੁਰਾ ਧਾਰੇ ਦੇ ਨਾਲ ਲੁਧਿਆਣਾ ਜ਼ਿਲ੍ਹਾ, ਮਹਿਮੂਦਪੁਰਾ ਪਿੰਡ ਆ ਜੀ ਛੋਟਾ ਜਿਹਾ। ਕੀ ਨਾਂ ਭਾਈ ਸਾਹਿਬ ਤੁਹਾਡਾ? ਮੈਂ ਸੁਖਪਾਲ ਆ ਜੀ, ਗਰੇਵਾਲ। ਬਹੁਤ ਮਿਹਰਬਾਨੀ ਭਾਈ ਸਾਹਿਬ, ਤੁਸੀਂ ਸਮਾਂ ਕੱਢਿਆ ਆਪਣੇ ਵਿਜ਼ਿਟ ਦੇ ਦੌਰਾਨ, ਸਾਨੂੰ ਆਸ ਆ ਵੀ ਵਿਜ਼ਿਟ ਤੁਸੀਂ ਇੰਜੋਏ ਕਰ ਰਹੇ ਜੇ। ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਭਾਈ ਸਾਹਿਬ ਦੱਸੋ ਕੀ ਕਹਿਣਾ ਚਾਹੁੰਦੇ ਜੀ? ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਜੀ, ਮੈਂ ਤਾਂ ਵੀ ਜਿਹੜਾ ਮੋਦੀ ਸਾਹਿਬ ਨੇ ਇਹਨਾਂ ਦੇ ਹੱਥ ਪੱਲੇ ਕੁਛ ਨਹੀਂ, ਜਿਹੜੀਆਂ ਵੱਡੀਆਂ ਤਾਕਤਾਂ ਨੇ ਉਹਨਾਂ ਦੇ ਹੱਥ ਪੱਲੇ ਤੋਂ ਲੈ ਕੇ ਜਿੱਤੇ ਸੀਗੇ, ਉਹਨਾਂ ਦੇ ਪੈਸਿਆਂ ਨਾਲ ਜਿੱਤੇ ਨੇ ਇਹ ਜੀ, ਉਹਨਾਂ ਦੀ ਵੀ ਇਹ ਕਰ ਸਕਦੇ, ਹੋਰ ਕੁਛ ਨਹੀਂ ਕਰ ਸਕਦੇ ਜੀ। ਮਿਹਰਬਾਨੀ ਸਤਪਾਲ ਜੀ, ਸਤਪਾਲ ਜੀ ਨੇ ਉਹੀ ਗੱਲ ਕੀਤੀ ਜਿਹੜੀ ਸਾਡੇ ਪਹਿਲੇ ਕਾਲਰ ਨੇ ਕਿਹਾ ਸੀ, ਕਾਰਪੋਰੇਟਾਈਜੇਸ਼ਨ ਇਸ ਸਰਕਾਰ ਦਾ ਹੋ ਰਿਹਾ ਵਾ, ਇਹ ਉਹਨਾਂ ਦਾ ਵਿਚਾਰ ਆ। ਹੁਣ ਸਮਾਂ ਹੋ ਗਿਆ ਇੱਕ ਛੋਟੀ ਜੀ ਬ੍ਰੇਕ ਦਾ, ਬ੍ਰੇਕ ਤੋਂ ਬਾਅਦ ਅਸੀਂ ਇਹ ਜਿਹੜਾ ਅੱਜ ਦਾ ਮਸਲਾ ਜਿਹੜਾ ਸਬਕਾ ਸਾਥ ਸਬਕਾ ਵਿਕਾਸ ਜਿਹੜਾ ਸਰਕਾਰ ਦਾ ਨਾਰਾ ਵਾ ਉਹ ਕਿੱਥੋਂ ਤੱਕ ਸਹੀ ਹੈ ਔਰ ਕਿੱਥੋਂ ਤੱਕ ਉਹ ਸਹੀ ਨਹੀਂ ਹੈ, ਇਹਦੇ 'ਤੇ ਆਪਾਂ ਵਿਚਾਰ ਚਰਚਾ ਇਸੇ ਤਰ੍ਹਾਂ ਜਾਰੀ ਰੱਖਾਂਗੇ ਛੋਟੀ ਜੀ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਤੁਹਾਡਾ ਹੈਲੋ ਗਲੋਬਲ ਪੰਜਾਬ ਸ਼ੋਅ ਦੇ ਵਿੱਚ ਸਵਾਗਤ ਹੈ। ਅਸੀਂ ਗੱਲ ਕਰ ਰਹੇ ਹਾਂ ਕੇਂਦਰ ਸਰਕਾਰ ਵੱਲੋਂ ਦਿੱਤੇ ਗਏ ਨਾਰੇ ਦੀ, ਸਬਕਾ ਸਾਥ ਸਬਕਾ ਵਿਕਾਸ ਦੀ। ਬਹੁਤ ਸਾਰੀਆਂ ਕਾਲਸ ਹੁਣ ਤੱਕ ਆਈਆਂ ਵਾਂ ਔਰ ਬਹੁਤੇ ਕਾਲਰਸ ਨੇ ਕਿਹਾ ਵਾ ਕਿ ਇਹ ਹਾਲੇ ਤੱਕ ਇੰਝ ਲੱਗ ਰਿਹਾ ਵੀ ਇਹ ਮਹਿਜ਼ ਨਾਰਾ ਹੀ ਆ। ਕੁਝ ਸੱਜਣ ਜਿਹੜੇ ਅੱਜ ਦੇ ਮਸਲੇ ਦੇ ਉੱਤੇ ਸਾਡੇ ਨਾਲ ਜੁੜੇ ਆ, ਸਬਕਾ ਸਾਥ ਸਬਕਾ ਵਿਕਾਸ ਜਿਹੜਾ ਕੇਂਦਰ ਸਰਕਾਰ ਦਾ ਨਾਰਾ ਵਾ ਇਹ ਕਿੱਥੋਂ ਤੱਕ ਸਹੀ ਹੈ, ਇਹਦੇ 'ਤੇ ਅਸੀਂ ਤੁਹਾਡੇ ਵਿਚਾਰ ਲੈ ਰਹੇ ਹਾਂ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਬੋਲ ਰਿਹਾ। ਹਾਂਜੀ ਸੁਖਬੀਰ ਜੀ, ਮੈਨੂੰ ਤੁਹਾਡੀ ਈਮੇਲ ਵੀ ਮਿਲ ਗਈ ਹੈ। ਹਾਂਜੀ, ਵਿਕਾਸ ਦਾ ਜਿਹੜਾ ਇੱਕ ਮਈਅਤ ਹੁੰਦਾ ਨਾ ਜਿਹੜਾ ਕਾਮਨਲੀ ਯੂਜ ਕੀਤਾ ਜਾਂਦਾ ਇਕਾਨਮੀ ਵਾਸਤੇ, ਉਹ ਹੁੰਦਾ ਹੈ ਸਟੋਕ ਇੰਡੈਕਸ। ਜਿਹੜਾ ਜੇ ਅੱਜ ਵੀ ਦੇਖਿਆ ਜਾਏ ਤਾਂ ਬੰਬੇ ਦਾ ਜਲਾਲ ਸਟੀਲ ਦਾ ਸਟੋਕ ਇੰਡੈਕਸ ਜਿਹੜਾ ਹੈਗਾ ਆ 1.14% ਡਾਊਨ ਗਿਆ, ਇਸ ਹਿਸਾਬ ਨਾਲ ਮਹੀਨੇ ਵਿੱਚ ਜ਼ੀਰੋ ਤੇ ਪਹੁੰਚ ਸਕਦਾ ਹੈਗਾ ਆ। ਜ਼ੀਰੋ ਤੇ ਨਹੀਂ ਪਹੁੰਚਦਾ ਹੁੰਦਾ ਤਾਂ ਥੋੜਾ ਵੀ ਡਾਊਨ ਹੋ ਜਾਏ ਕਹੀਏ ਤਾਂ, ਜਿਵੇਂ ਇੱਥੇ ਅਮਰੀਕਾ ਵਿੱਚ ਇੰਨਾ ਕੁ ਡਾਊਨ ਹੋ ਜਾਏ ਤਾਂ ਸਾਰੇ ਇਹ ਕਹਿੰਦੇ ਕਿ ਬਲ ਸਟੀਟ ਰਹੀ ਤੇ ਸਾਰੇ ਅਮਰੀਕਨ ਸਾਰਿਆਂ ਨੂੰ ਫਿਕਰ ਪੈ ਜਾਂਦਾ। ਤੇ ਇੰਡੀਆ ਦੇ ਵਿੱਚ ਵੀ ਆ, ਤੇ ਜੇ ਕੰਪੇਅਰ ਕੀਤਾ ਜਾਏ ਕਿ ਇੱਕ ਸਾਲ ਦਾ
ਪਰ ਇੱਕ ਸਾਲ ਪਹਿਲਾਂ ਉਹ ਇੰਡੈਕਸ ਜਿਹੜਾ ਸੀ 28,000 ਤੋਂ ਉੱਪਰ ਸਿਖਾ ਇੰਡੀਆ, ਅੱਜ ਉਹ 23,000 ਪਰ ਹੁਣ ਇੱਕ ਸਾਲ ਦੇ ਵਿੱਚ ਬਹੁਤ ਬੁਰੀ ਹਾਲਤ ਹੋਈ ਆ। ਤੁਸੀਂ ਸੁਖਬੀਰ ਜੀ ਆਪਣੇ ਜਿਹੜੀ ਈਮੇਲ ਮੈਨੂੰ ਭੇਜੀ ਆ ਉਹਦੇ 'ਚ ਤੁਸੀਂ ਜ਼ਿਕਰ ਕੀਤਾ ਵਾ ਵੀ ਜਿਹੜੀਆਂ ਲਗਾਤਾਰ ਸਰਕਾਰਾਂ ਹੁਣ ਤੱਕ ਆਈਆਂ ਵਾ ਉਹਨਾਂ ਨੇ ਇੰਡੀਆ ਨੂੰ ਬਨਾਨਾ ਰਿਪਬਲਿਕ ਬਣਾ ਦਿੱਤਾ ਵਾ। ਇਹ ਬਹੁਤ ਸਟਰੋਂਗ ਸਟੇਟਮੈਂਟ ਹੈ ਤੁਹਾਡੀ। ਬਨਾਨਾ ਰਿਪਬਲਿਕ ਨੋਰਮਲੀ ਅਫਰੀਕਨ ਸਟੇਟਸ ਨੂੰ ਕਿਹਾ ਜਾਂਦਾ ਵਾ, ਇਹ ਕਿਉਂ ਤੁਸੀਂ ਕਹਿ ਰਹੇ ਜੀ? ਜਿਹੜਾ ਇਕੋਨਮੀ ਹੁੰਦੀ ਹੈ ਨਾ, ਇਨਵੈਸਟਮੈਂਟ ਜਿਹੜੀ ਹੁੰਦੀ ਹੈ ਕਾਫੀ ਡਿਪੈਂਡ ਕਰਦੀ ਹੈ ਕਿ ਫੋਰਨ ਇਨਵੈਸਟਮੈਂਟ ਤੋਂ। ਜਿਹਦੇ ਵਾਸਤੇ 1.5 ਸਾਲ ਤੋਂ ਮੋਦੀ ਸਾਹਿਬ ਇੱਥੇ ਆ ਕੇ ਆਪਣੇ ਸ਼ੋਅ ਕਰਦੇ ਰਹੇ, ਡਰਾਮੇ ਕਰਦੇ ਰਹੇ, ਪਰ ਜੇ ਐਕਚੁਅਲੀ ਦੇਖਿਆ ਜਾਏ ਫੋਰਨ ਇਨਵੈਸਟਮੈਂਟ ਜਿਹੜੀ ਹੈਗੀ ਆ ਉਹ 1 ਸਾਲ ਦੇ ਵਿੱਚ ਘਟੀ ਆ, ਪਿਛਲੇ 6 ਮਹੀਨਿਆਂ ਦੇ ਵਿੱਚ ਬਹੁਤ ਜ਼ਿਆਦਾ ਘਟੀ ਆ। ਇਹਦੇ ਵਿੱਚ ਹੈਗਾ ਕਿ ਜਿੱਦਾਂ ਹੈਗਾ ਕਿ ਸਭ ਕਾ ਸਾਥ, ਅਤੇ ਮੋਦੀ ਸਾਹਿਬ ਨੂੰ ਨਾਲ ਜਿਹੜਾ ਹੈਗਾ ਕਿ ਮੋਦੀ ਸਾਹਿਬ ਐਕਚੁਅਲੀ ਤਾਂ ਇੱਕ ਪਰਿਵਾਰ ਨੂੰ ਰਿਪ੍ਰਜੈਂਟ ਕਰਦੇ ਆ, ਅਤੇ ਇਹਦੇ ਨਾਲ ਇੱਕ ਦੂਜਾ ਪਰਿਵਾਰ ਹੈ ਜਿਹੜਾ ਓਪੋਜੀਸ਼ਨ ਦਾ ਹੈਗਾ ਆ, ਉਹ ਆ ਗਾਂਧੀ ਪਰਿਵਾਰ। ਉਹਨੇ ਵੀ ਰਲ ਕੇ ਜਿਹੜਾ ਕਿ 2 ਵਾਰ ਜਿਹੜਾ ਹੈ ਕਿ 2 ਸੈਸ਼ਨ ਪਾਰਲੀਮੈਂਟ ਦੇ ਫੇਲ ਕਰਾ ਦਿੱਤੇ, ਅਤੇ ਇਸਦਾ ਹੈਗਾ ਸਾਰਾ ਦੁਨੀਆ ਦੇਖਦੀ ਹੈਗੀ ਆ, ਅਤੇ ਜਿਹਦੇ ਕਰਕੇ ਹੈਗਾ ਕਿ ਫੋਰਨ ਇਨਵੈਸਟਮੈਂਟ ਸਾਰੀ ਖਿੱਚਣੀ ਬਾਹਰ ਹੋ ਗਈ, ਅਤੇ ਜਿਹੜੀ ਹੈਗੀ ਆ ਕਿ ਮਲਟੀਨੈਸ਼ਨਲ ਇਕੋਨਮੀ ਹੈਗੀ ਆ, ਅਤੇ ਜਿਹੜੀ ਇੰਡੀਅਨ ਇਨਵੈਸਟਮੈਂਟ ਵੀ ਆ ਉਹ ਵੀ ਉੱਥੋਂ ਇੰਡੀਆ 'ਚੋਂ ਛੱਡ ਕੇ ਬਾਹਰ ਨੂੰ ਆਉਣੀ ਸ਼ੁਰੂ ਹੋ ਗਈ ਆ। ਬਿਲਕੁਲ ਠੀਕ ਹੈ, ਬਹੁਤ ਮਿਹਰਬਾਨੀ ਸੁਖਬੀਰ ਜੀ। ਤੁਹਾਡਾ ਕਹਿਣ ਦਾ ਮਤਲਬ ਹੈ, ਗੱਲ ਲੰਬੀ ਹੋ ਰਹੀ ਮੈਂ ਵਿੱਚ ਕੱਟ ਰਿਹਾ, ਤੁਹਾਡਾ ਕਹਿਣ ਦਾ ਮਤਲਬ ਆ ਵੀ ਦੁਨੀਆ ਭਰ ਦੇ ਵਿੱਚ ਇੰਡੀਆ ਦਾ ਜਿਹੜਾ ਵਿਕਾਸ ਹੋ ਰਿਹਾ ਵਾ ਉਹਦੇ 'ਚ ਦੁਨੀਆ ਭਰ 'ਚ ਕੌਨਫੀਡੈਂਸ ਜਿਹੜਾ ਨਜ਼ਰ ਨਹੀਂ ਆ ਰਿਹਾ, ਇਹ ਤੁਹਾਡਾ ਮੇਨਲੀ ਕਹਿਣ ਦਾ ਮਤਲਬ ਆ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ, ਹਾਂਜੀ ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਗੁਰਫਤਿਹ ਜੀ। ਹਾਂਜੀ ਅੰਕਲ ਜੀ, ਮੈਂ ਤੇਜਪ੍ਰੀਤ ਸੀਗੀ, ਮੈਂ ਇਹੀ ਗੱਲ ਕਹਿਣੀ ਸੀਗੀ। ਹਾਂਜੀ ਤੇਜਪ੍ਰੀਤ, ਕਿ ਕਿਹੜਾ ਇਹ ਸਭ ਕਾ ਸਾਥ ਸਭ ਕਾ ਵਿਕਾਸ ਹੈਗਾ ਏ, ਵੀ ਕੁਛ ਕਹਿ ਗਿਆ ਹੀ ਨਹੀਂ ਕਰ ਸਕਦੇ, ਵੈਸੇ ਪਹਿਲਾਂ ਵਾਂਗੂ ਝੂਠ ਕਰ ਲੈ, ਬਟ ਰੋਮ ਵਾਜ਼ਨਟ ਬਿਲਟ ਇਨ ਅ ਡੇ। ਕਿੱਦਾਂ ਤੁਸੀਂ ਇਸਦੇ ਪੈਸਟ ਬਾਰੇ ਦੇਖੋ, ਕਿੱਦਾਂ ਇਸਦਾ ਕਿਹੜੇ ਮਿਸਟਰ ਮੋਦੀ ਹੈ, ਇਹਨਾਂ ਦਾ ਕਰੀਅਰ ਦੇਖੋ ਕਿ ਇਹਨਾਂ ਨੇ, ਹੀ ਹੈਜ਼ ਡਨ ਵੈਰੀ ਰੈਪਿਊਟੇਬਲ ਥਿੰਗਸ ਆਲ ਇਨ ਆਫਿਸ, ਐਂਡ ਇਸਪੈਸ਼ਲੀ ਵਨ ਹੀ ਵਾਜ਼ ਸੀਐਮ ਆਫ ਗੁਜਰਾਤ, ਕਿੱਦਾਂ 2001 ਵਿੱਚ ਕਦੋਂ ਇਹਨਾਂ ਨੇ ਅਸੂਮ ਆਫਿਸ ਕੀਤਾ ਗੁਜਰਾਤ ਵਿੱਚ, ਉਸੇ ਸਾਲ ਜਨਵਰੀ ਵਿੱਚ ਮੈਨੂੰ ਲੱਗਦਾ ਅਰਥਕੁਇਕ ਹੋਇਆ ਸੀਗਾ, ਬਟ ਵਿਦ ਰੀਕਨਸਟਰਕਸ਼ਨ, ਸਪੀਡੀ ਰੀਕਨਸਟਰਕਸ਼ਨ ਇਨੀਸ਼ੀਏਟਿਵਸ ਬਾਏ ਦਾ ਗਵਰਨਮੈਂਟ, ਗੁਜਰਾਤ ਬਿਗੇਨ ਟੂ ਮਾਰਚ ਟੂ ਲਾਈਕ ਡਿਵੈਲਪਮੈਂਟ ਇਨ ਅ ਵੈਰੀ ਸ਼ੋਰਟ ਪੀਰੀਅਡ ਆਫ ਟਾਈਮ। ਕਿੱਦਾਂ ਹੁਣ ਕੱਛ ਹੈਗਾ, ਦ ਸਿਟੀ ਆਫ ਕੱਛ, ਇਟ ਹੈਜ਼ ਇਮਰਜ ਐਜ਼ ਵਨ ਆਫ ਇੰਡੀਆਸ ਫਾਸਟੈਸਟ ਗਰੋਇੰਗ ਡਿਸਟ੍ਰਿਕਟਸ। ਮੈਨੂੰ ਲੱਗਦਾ ਜੇ ਮਿਸਟਰ ਮੋਦੀ ਹੀ ਟੇਕ ਸਮਥਿੰਗ ਟੂ ਹਾਰ, ਯੂ ਨੋ ਹੀ ਰੀਅਲੀ ਵਾਂਟਸ ਟੂ ਡੂ ਸਮਥਿੰਗ, ਦੈਨ ਜੋ ਵੀ ਉਹਨਾਂ ਤੋਂ ਹੋ ਸਕਦਾ ਹੀ ਵਿਲ ਡੂ ਵਟਐਵਰ ਹੀ ਕੈਨ ਟੂ ਅਕੰਪਲਿਸ਼ ਇਟ, ਅਤੇ ਜੇ ਉਹ ਸਿੰਸੀਅਰ ਹੈਗੇ ਆ, ਵਿਚ ਆਈ ਬਿਲੀਵ ਹੀ ਇਜ਼, ਅਤੇ ਉਹ ਅਕੰਪਲਿਸ਼ ਕਰ ਸਕਦੇ ਹੈਗੇ ਆ, ਬਿਕੋਜ਼ ਲਾਈਕ ਇਫ ਨੋਬਡੀ ਸੀ, ਬਿਕੋਜ਼ ਹਿਸ ਦਿਸ ਇਨੀਸ਼ੀਏਟਿਵ ਇਟਸ ਰੀਅਲੀ ਗੁੱਡ, ਬਿਕੋਜ਼ ਇਫ ਨੋਬਡੀ ਸੀ ਯੂਨਾਈਟਿਡ ਯੂ ਕੈਨ, ਅ ਨੇਸ਼ਨ ਕੈਨ ਗੋ ਐਨੀਵੇਅਰ, so he's a trustworthy guy and let's just see what happens for now, like don't make conclusions whether he'll be able to do it or whether it's a good initiative or not, it hasn't been a long time yet, and to see this dekhon ki hunda ve ek era project hai, a scheme work out karni pani hai, but for it to work out we also need to support this, and so just give him a chance and see where it leads before making any incorrect conclusions. Okay tejpi da khayal hai ki narinder modi da jehda background hai utthon lagda va ki jo kuch karna chahunde hai te oh vaqai kar sakde hai, so shayad ohna nu madad den di lod hai, wait karan di lod hai ki oh vaqai karde hai ki nahi karde, dekhde hai sade agle caller jehde hai oh ki kehna chahunde. hello sandhu sahab, upal bol rahe hain ji, new york to. haan ji upal ji, ਸੰਧੂ ਸਾਹਿਬ ਬੜਾ ਵਧੀਆ ਮੁੱਦਾ ਲੈ ਕੇ ਆਏ ਜੀ ਤੁਸੀਂ, ਮੈਂ ਦੋ ਤਿੰਨ ਗੱਲਾਂ ਕਹਿਣੀਆਂ ਚਾਹੂੰਗਾ, ਇੱਕ ਤਾਂ ਮੈਂ ਹਮੇਸ਼ਾ ਬਰੀਫ ਹੀ ਹੁੰਦਾ ਜੀ, ਜਿਹੜੀ ਐਨਡੀਏ ਦੀ ਸਰਕਾਰ ਹੈ ਜੀ ਇਹ ਦਿੱਲੀ ਤੋਂ ਨਹੀਂ ਰਨ ਹੋ ਰਹੀ, ਇਹ ਨਾਗਪੁਰ, ਇਹਦੀ ਤਾਰਾਂ ਨਾਗਪੁਰ ਨਾਲ ਜੁੜੀਆਂ ਹੋਈਆਂ। ਬੇਸਿਕਲੀ ਜਿਹੜੀ RSS ਹੈਗੀ ਹੈ, ਦੇ ਆਰ ਰਨਿੰਗ ਦਾ ਕੰਟਰੀ, ਨੋਟ ਨਰਿੰਦਰ ਮੋਦੀ।
ਉਹ ਆਪਣਾ ਜਿਹੜਾ ਉਹਨਾਂ ਦਾ ਏਜੰਡਾ ਸੀਗਾ ਵੀ ਮਾਈਨੋਰਟੀਜ਼ ਨੂੰ ਸਪਰੈਸ ਕਰਨਾ, ਉਹਨਾਂ ਨੂੰ ਖਤਮ ਕਰਨਾ, ਦਬਾ ਕੇ ਰੱਖਣਾ, ਐਂਡ ਦੇ ਆਰ ਵਰਕਿੰਗ ਔਨ ਇਟ। ਤੁਸੀਂ ਆਪਣਾ ਪੰਜਾਬ, ਕਸ਼ਮੀਰ, ਨਾਗਾਲੈਂਡ, ਮਨੀਪੁਰ, ਚਾਰ ਸਟੇਟਾਂ ਹੈਗੀਆਂ ਜਿੱਥੇ ਮਾਈਨੋਰਟੀ ਮੈਜੋਰਟੀ ਹੈ, ਔਰ ਇਹ ਥਰੂ ਪ੍ਰੋਕਸੀ ਅਕਾਲੀ ਦਲ, ਥਰੂ ਪ੍ਰੋਕਸੀ ਪੀ ਡੀ ਪੀ ਜਾਂ ਹੋਰ ਪਾਰਟੀਆਂ ਦੇ ਥਰੂ ਇਹ ਆਪਣਾ ਉਹਨਾਂ ਸਟੇਟਾਂ ਨੂੰ ਇਹ ਆਪਣਾ ਗਵਰਨ ਕਰ ਰਹੇ ਹੈ ਆਪਣੇ ਤਰੀਕੇ ਦੇ ਨਾਲ, ਆਪਣਾ ਏਜੰਡਾ ਇਨਫੋਰਸ ਕਰ ਰਿਹਾ, ਵੈਦਰ ਇਟਸ ਨਾਨਕ ਸ਼ਾਹੀ ਕੈਲੰਡਰ ਜਾਂ ਕੋਈ ਹੋਰ ਹੋ ਗਿਆ। ਮੈਂ ਤੁਹਾਨੂੰ ਇੱਕ ਛੋਟਾ ਜਿਹਾ ਇੱਕ ਬਹੁਤ ਪੁਰਾਣੀ ਇੱਕ ਤੁਹਾਨੂੰ ਮਿਸਾਲ ਦੇਣਾ ਚਾਹੁੰਦਾ। ਇਹ ਪੰਜਾਬ ਦੇ ਆਈ ਜੀ, ਪਹਿਲੇ ਆਈ ਜੀ ਸੀਗੇ ਸਰਦਾਰ ਗੁਰਦਿਆਲ ਸਿੰਘ, ਉਹ 5-6 ਸਾਲ ਪਹਿਲਾਂ ਆਪਣਾ ਫੌਤ ਹੋਏ ਨੇ। ਉਹ ਜਦੋਂ ਡੈਪੂਟੇਸ਼ਨ 'ਤੇ ਇੱਕ ਵਾਰੀ ਆਈ ਬੀ ਦੇ ਡਾਇਰੈਕਟਰ ਆਈ ਬੀ ਬਣ ਗਏ, ਅਤੇ ਨਹਿਰੂ ਨੇ ਉਹਨਾਂ ਨੂੰ ਮੀਟਿੰਗ ਦੇ ਵਿੱਚੋਂ ਬਾਹਰ ਕੱਢ ਦਿੱਤਾ, ਇਹ ਕਹਿ ਮਤਲਬ, ਔਰ ਜਿਹੜੇ ਉਹਨਾਂ ਦੇ ਜੂਨੀਅਰ ਸੀਗੇ ਉਹਨਾਂ ਨੂੰ ਬਾਹਰ ਨਹੀਂ ਕੱਢਿਆ ਬਿਕੋਜ਼ ਹੀ ਵਾਜ਼ ਸਿੱਖ। ਸੋ ਸੈਂਟਰ ਦੇ ਵਿੱਚ ਭਾਵੇਂ ਕਾਂਗਰਸ ਆ ਭਾਵੇਂ ਬੀ ਜੇ ਪੀ ਆ ਜੀ, ਮਾਈਨੋਰਟੀ ਦੇ ਨਾਲ ਉਹਨਾਂ ਦਾ ਉਹ ਜਿਹੜਾ ਜਿਸ ਤਰੀਕੇ ਨਾਲ ਡੀਲ ਕਰਦੇ ਆ, ਦੇ ਆਰ ਆਲਵੇਜ਼ ਗੋਇੰਗ ਟੂ ਬੀ ਟ੍ਰੀਟਡ ਐਜ਼ ਅ ਮਾਈਨੋਰਟੀ, ਦੇ ਵਿਲ ਨੋਟ ਬੀ ਟ੍ਰੀਟਡ ਐਟ ਪਾਰ ਵਿਦ ਦ ਮੈਜੋਰਟੀ। ਦੈਟਸ ਆਲ ਆਈ ਹੈਵ ਟੂ ਸੇ। ਮਿਹਰਬਾਨੀ ਉਪਲ ਜੀ, ਕਿਹੜੇ ਤੁਸੀਂ ਆਈ ਜੀ ਦੀ ਗੱਲ ਕਰ ਰਹੇ ਸੀ? ਆਈ ਜੀ ਗੁਰਦਿਆਲ ਸਿੰਘ ਸੀ ਜੀ, ਪੰਜਾਬ ਦੇ ਪਹਿਲੇ ਆਈ ਜੀ ਸੀਗੇ, ਐਂਡ ਹੀ ਵਾਜ਼ ਅ ਕਲੀਗ ਆਫ ਮਾਈ ਗ੍ਰੈਂਡਫਾਦਰ। ਓਕੇ ਓਕੇ, ਮਿਹਰਬਾਨੀ ਉਪਲ ਜੀ, ਤੁਹਾਡੇ ਇਸ ਵਿਚਾਰ ਬੜੇ ਸਪਸ਼ਟ ਆ। ਇਨਫੈਕਟ ਦੇਖਦੇ ਹਾਂ ਬਾਕੀ ਜਿਹੜੇ ਸੱਜਣ ਆ ਉਹ ਉਪਲ ਸਾਹਿਬ ਨਾਲ ਸਹਿਮਤ ਨੇ ਕਿ ਨਹੀਂ। ਹੈਲੋ, ਹੈਲੋ, ਸਤਿ ਸ਼੍ਰੀ ਅਕਾਲ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਸਿੰਘ ਬੋਲਦਾ ਜੀ, ਨਿਊਯਾਰਕ ਤੋਂ। ਭਾਈ ਸਾਹਿਬ ਥੋੜ੍ਹਾ ਜਿਹਾ ਉੱਚੀ ਬੋਲਿਓ, ਕੌਣ ਬੋਲ ਰਹੇ? ਰਵਿੰਦਰ ਸਿੰਘ ਬੋਲਦਾ ਜੀ। ਹਾਂਜੀ ਹਾਂਜੀ, ਦੱਸੋ ਕੀ ਵਿਚਾਰ ਨੇ? ਉਹ ਵਿਚਾਰ ਹੈ ਜੀ, ਮਤਲਬ ਚੱਲ ਰਿਹਾ ਤੁਹਾਡਾ ਇੱਕ ਸਬਕਾ ਸਾਥ ਸਬਕਾ ਵਿਕਾਸ ਜੀ, ਮਤਲਬ ਇਸ਼ੂ ਤੇ ਚੰਗਾ ਵਾ, ਪਰ ਉਹ ਜਿਹੜਾ ਇਹ ਮਤਲਬ ਸਰਕਾਰ ਦੇ ਜਿਹਨਾਂ ਦਾ ਸੰਬੰਧ ਹੈਗਾ, ਉਹ ਨਾ ਇਹ ਕਰ ਸਕਦੀ ਨਾ ਇਹ ਕਰਨਾ, ਇਹਨਾਂ ਦਾ ਅਸਲੀ ਜਿਹੜਾ ਹੋ ਰਿਹਾ ਤੇ ਉੱਤੋਂ ਉੱਤੋਂ ਉਹ ਗੱਲਾਂ ਹੋ ਕਰਦੇ ਨੇ, ਹਰ 5-4 ਮਹੀਨੇ ਪਿੱਛੋਂ 2-4 ਮਹੀਨੇ ਪਿੱਛੋਂ ਇਹ ਕੋਈ ਨਾ ਕੋਈ ਇਸ਼ੂ ਬਦਲ ਦਿੰਦੇ ਨੇ। ਜਿੱਦਾਂ ਪਹਿਲਾਂ ਇਹਨਾਂ ਨੇ ਚਲਾਇਆ ਉਹ ਇੱਕ ਰਾਮ ਮੰਦਰ ਵਾਲਾ, ਮੁੜ ਕੇ ਗਊ ਵਾਲਾ, ਉਹ ਸਾਰੇ ਫੇਲ ਹੋ ਗਏ, ਤੇ ਹੁਣ ਦੇਸ਼ ਧਰਮ ਵਾਲਾ ਚਲਾਤਾ, ਰਾਜ ਧਰੋ, ਦੇਸ਼ ਧਰੋ, ਦੇਸ਼ ਭਗਤੀ, ਤੇ ਇਹ ਹੁਣ ਸਬਕਾ ਸਾਥ ਸਬਕਾ ਵਿਕਾਸ, ਸਭ ਕੁਝ ਫੇਲ, ਕੱਖ ਨਹੀਂ ਕਰਨਾ ਇਹਨਾਂ ਨੇ, ਨਾ ਕੁਝ ਹੋ ਸਕਦਾ ਨਾ ਹੋਣਾ, ਇਹ ਸਿਰਫ ਡਰਾਮੇਬਾਜ਼ੀ ਹੈਗੀ ਆ, ਇਹਨਾਂ ਇਦਾਂ ਰੌਲਾ ਰੱਪਾ ਪਾ ਕੇ ਆਪਣੇ ਚੁੱਪ 4 ਸਾਲ ਹੋਰ ਕੱਢਿਆ ਕੱਢਣੇ, 3 ਸਾਲ ਜਿਹੜੇ ਹੈਗੇ ਨੇ। ਮਿਹਰਬਾਨੀ, ਨਾ ਇਹ ਹੋਇਆ ਤੇ ਨਾ ਇਹ ਹੋਣਾ। ਮਿਹਰਬਾਨੀ ਮਿਹਰਬਾਨੀ ਭਾਈ ਸਾਹਿਬ, ਇੱਕ ਅੰਦਾਜ਼ੇ ਮੁਤਾਬਕ ਮੈਂ ਅੱਗੇ ਵਧਣ ਤੋਂ ਪਹਿਲਾਂ ਥੋੜ੍ਹੇ ਜਿਹੇ ਬੈਕਗਰਾਊਂਡ ਦੇਣਾ ਚਾਹੁੰਦਾ ਵਾਂ। ਇੱਕ ਅੰਦਾਜ਼ੇ ਮੁਤਾਬਕ ਅਸਹਿਣਸ਼ੀਲਤਾ ਦੇ 2015 'ਚ ਘੱਟੋ ਘੱਟ 7 ਜਾਂ 8 ਬੜੇ ਗੰਭੀਰ ਵਾਕਿਆ ਜਿਹੜੇ ਆ ਉਹ ਸਾਹਮਣੇ ਆਏ ਆ। ਸਭ ਤੋਂ ਮੰਦਭਾਗਾ ਅਤੇ ਬਹੁਤ ਚਰਚਿਤ ਵਾਕਿਆ ਸੀ ਸਤੰਬਰ 28 ਦਾ, ਦਾਦਰੀ 'ਚ ਇਹ ਵਾਕਿਆ ਹੋਇਆ ਸੀ। ਉੱਥੇ ਇੱਕ ਮੁਸਲਮਾਨ ਭਾਈਚਾਰੇ ਦੇ ਸ਼ਖਸ ਨੂੰ ਗੌ ਦੇ ਮੀਟ ਦਾ ਸੇਵਨ ਕਰਨ ਦੇ ਸ਼ੱਕ ਦੇ ਆਧਾਰ 'ਤੇ ਲੋਕਾਂ ਦੀ ਭੀੜ ਨੇ ਘੁੱਟ ਘੁੱਟ ਕੇ ਮਾਰ ਦਿੱਤਾ ਸੀਗਾ। ਬਾਅਦ 'ਚ ਪਤਾ ਲੱਗਾ ਕਿ ਉਹ ਗੌ ਦੇ ਮੀਟ ਦਾ ਸੇਵਨ ਕਰ ਹੀ ਨਹੀਂ ਰਿਹਾ ਸੀ। ਇਸ ਵਾਕਿਆ ਕਰਕੇ ਦੇਸ਼ ਭਰ 'ਚ ਘੱਟ ਗਿਣਤੀਆਂ ਵੱਲੋਂ ਨਾਰਾਜ਼ਗੀ ਜਿਤਾਈ ਗਈ ਸੀ। ਇਸੇ ਤਰ੍ਹਾਂ ਕਈ ਹੋਰ ਵੀ ਵਾਕਿਆ ਮੁਲਕ ਭਰ ਦੇ ਵਿੱਚ ਹੋਏ ਨੇ, ਉਹਨਾਂ ਦੀਆਂ ਰਿਪੋਰਟਸ ਆਈਆਂ ਨੇ। ਇਹਨਾਂ ਵਾਕਿਆ ਕਰਕੇ ਕੁਝ ਲਿਖਾਰੀਆਂ ਅਤੇ ਹੋਰ ਬੁੱਧੀਜੀਵੀਆਂ ਨੇ ਆਪਣੇ ਜਿਹੜੇ ਪੁਰਸਕਾਰ ਸੀ, ਅਵਾਰਡ ਸੀ, ਉਹ ਵਾਪਸ ਵੀ ਕਰ ਦਿੱਤੇ ਸੀ। ਪਾਕਿਸਤਾਨ ਤੋਂ ਆਏ ਗੁਲਾਮ ਅਲੀ ਵਰਗੇ ਜਿਹੜੇ ਮਸ਼ਹੂਰ ਕਲਾਕਾਰ ਆ, ਉਹਨਾਂ ਨੂੰ ਵੀ ਭਾਰਤ 'ਚ ਕਈ ਥਾਵਾਂ ਦੇ ਉੱਤੇ ਸਮਾਗਮ ਨਹੀਂ ਕਰਨ ਦਿੱਤਾ। ਉਹਨਾਂ ਨੂੰ ਬੁਲਾਇਆ ਗਿਆ ਪਰ ਉੱਥੇ ਸਮਾਗਮ ਨਹੀਂ ਕਰ ਸਕੇ। ਇਸੇ ਤਰ੍ਹਾਂ ਅਸਹਿਣਸ਼ੀਲਤਾ ਦੀ ਬਹਿਸ ਉੱਪਰ ਕੁਝ ਮਸ਼ਹੂਰ ਫਿਲਮੀ ਐਕਟਰ ਜਿਹੜੇ ਆ, ਜੋ ਘੱਟ ਗਿਣਤੀ ਭਾਈਚਾਰੇ ਤੋਂ ਨੇ, ਉਹਨਾਂ ਦੀ ਵੀ ਬੀ ਜੇ ਪੀ ਸਮਰਥਕਾਂ ਵੱਲੋਂ ਲਗਾਤਾਰ ਆਲੋਚਨਾ ਜਿਹੜੀ ਆ, ਕ੍ਰਿਟੀਸਿਜ਼ਮ ਜਿਹੜੀ ਆ, ਉਹ ਹੁੰਦੀ ਆਈ ਆ। ਜੇ ਇਹੋ ਹੀ ਕੁਝ ਚੱਲਦਾ ਰਿਹਾ ਤਾਂ ਮੇਰੇ ਵਿਚਾਰ 'ਚ ਸਬਕਾ ਸਾਥ ਸਬਕਾ ਵਿਕਾਸ, ਤਾਂ ਕਿ ਸਾਡੇ ਮੁਲਕ ਦੇ ਵਿਕਾਸ ਉੱਤੇ ਵੀ ਇਹਦਾ ਸਭ ਦਾ ਮਾੜਾ ਅਸਰ ਪਊਗਾ। ਭਾਰਤ ਜਿਹੜੀ ਸਰਕਾਰ ਆ, ਮੋਦੀ ਸਰਕਾਰ ਆ, ਲਗਾਤਾਰ ਤੁਸੀਂ ਸਾਰਿਆਂ ਨੇ ਵੇਖਿਆ ਹੀ ਆ, ਬਾਹਰ ਜਾ ਕੇ ਵੀ ਉਹਨਾਂ ਨੇ ਮੇਕ ਇਨ ਇੰਡੀਆ ਸਕੀਮ ਨੂੰ ਪ੍ਰਫੁੱਲਤ ਕਰਨ ਦੀ ਕੋਸ਼ਿਸ਼ ਕੀਤੀ ਆ। ਪਰ ਜਿੰਨਾ ਚਿਰ ਤੱਕ ਮੁਲਕ 'ਚ ਡਾਈਸੈਂਟ ਯਾਨੀ ਹਰ ਤਰ੍ਹਾਂ ਦੀ ਵਿਚਾਰਧਾਰਾ ਨੂੰ ਮੇਰੇ ਖਿਆਲ ਸਾਹਮਣੇ ਆਪਣਾ ਪੱਖ ਰੱਖਣ ਦੀ ਇਜਾਜ਼ਤ ਨਹੀਂ ਮਿਲਦੀ, ਭਾਰਤ ਤੋਂ ਬਾਹਰ ਵਸਦੇ ਲੋਕ ਜਿਹੜੇ ਆ ਉਹ ਖੁੱਲ੍ਹ ਕੇ ਮੇਰੇ ਖਿਆਲ ਮੇਕ ਇਨ ਇੰਡੀਆ ਸਕੀਮ ਜਿਹੜੀ ਆ ਇਹਦੇ 'ਚ ਇਹਨੂੰ ਆਪਣਾ ਸਮਰਥਨ ਨਹੀਂ ਦੇਣਗੇ। ਜਿਹੋ ਜਿਹੇ ਵਾਕਿਆ ਭਾਰਤ 'ਚ ਪਿਛਲੇ ਸਾਲ ਡੇਢ 'ਚ ਹੋਏ ਨੇ, ਉਸ ਦੀ ਬਾਹਰ ਦੇ ਮੀਡੀਆ 'ਚ ਬਹੁਤ ਆਲੋਚਨਾ ਹੋਈ ਆ। ਜਿਵੇਂ ਮੈਂ ਹੁਣੇ ਦੱਸਿਆ ਸੀ ਕਿ ਆਪਣੀ ਐਨੂਅਲ ਰਿਪੋਰਟ 'ਚ ਐਮਨੈਸਟੀ ਇੰਟਰਨੈਸ਼ਨਲ ਨਾਂ ਦੀ ਜਿਹੜੀ ਸੰਸਥਾ ਵਾ, ਉਹਨਾਂ ਨੇ ਆਪਣੀ ਤਾਜ਼ਾ ਰਿਪੋਰਟ ਦੇ ਵਿੱਚ ਭਾਰਤ ਦੀ ਵੱਧ ਰਹੀ ਅਸਹਿਣਸ਼ੀਲਤਾ ਦੀ ਇੱਕ ਤਰੀਕੇ ਨਾਲ ਨਿੰਦਾ ਕੀਤੀ, ਇਹਦਾ ਜ਼ਿਕਰ ਕੀਤਾ, ਨਿੰਦਾ ਹੀ ਹੋ ਗਈ ਇੱਕ ਤਰੀਕੇ ਦੀ। ਬਾਹਰ ਦਾ ਮੀਡੀਆ ਇਹ ਮੰਨਦਾ ਹੈ ਕਿ ਭਾਰਤ ਜਿਹੜਾ ਵਾ ਇਹ ਵਿਕਾਸ ਪ੍ਰਤੀ, ਇਹਦੇ 'ਚ ਭਾਰਤ ਦੇ ਵਿੱਚ ਸਮਰੱਥਾ ਬਹੁਤ ਆ, ਪਰ ਜਿੰਨਾ ਚਿਰ ਤੱਕ ਸਹੀ ਤਰੀਕੇ ਦਾ ਲੋਕਤੰਤਰ ਇੱਥੇ ਨਜ਼ਰ ਨਹੀਂ ਆਉਂਦਾ, ਇਹ ਸਮਰੱਥਾ ਜਿਹੜੀ ਆ ਪ੍ਰਫੁੱਲਤ ਨਹੀਂ ਹੋ ਸਕਦੀ। ਦੇਖਦੇ ਹਾਂ ਸਾਡੇ ਬਾਕੀ ਜਿਹੜੇ ਕਾਲਰ ਆ ਉਹ ਕੀ ਵਿਚਾਰ ਰੱਖਣੇ ਚਾਹੁੰਦੇ ਆ। ਹੈਲੋ,
ਹੈਲੋ ਸਿੰਧ ਸਾਹਿਬ, ਸਤਿ ਸ਼੍ਰੀ ਅਕਾਲ, ਜਸ ਕੰਵਰ ਵੀਰ ਸਿੰਘ ਬੋਲ। ਹਾਂਜੀ, ਸਤਿ ਸ਼੍ਰੀ ਅਕਾਲ ਜਸ ਕੰਵਰ। ਹਾਂਜੀ ਹਾਂਜੀ, ਮੈਂ ਇਹਦਾ ਜਿਹੜਾ ਮੋਦੀ ਸਾਹਿਬ ਦਾ ਦੋ ਟੌਪਿਕ ਤੇ ਗੱਲ ਕਰਨੀ। ਇੱਕ ਤਾਂ ਮੋਦੀ ਸਾਹਿਬ ਦਾ ਜਿਹੜਾ ਇਹ ਨਾਰੇਬਾਜ਼ੀ ਹੈਗੀ ਹੈ ਨਾ, ਯੂ ਨੋ ਲਾਈਕ ਲੇਟੈਸਟ ਵਨ, ਸਭ ਕੋ ਸਾਥ ਲੈ ਕੇ ਚਲੋ ਜੀ। ਮੋਦੀ ਸਾਹਿਬ ਤੇ ਕਿਸੇ ਮੋਦੀ ਸਾਹਿਬ ਦੀ ਕਿਸੇ ਗੱਲ ਤੇ ਵੀ ਯਕੀਨ ਕਰਨ ਵਾਲਾ ਬੰਦਾ ਜਿਹੜਾ ਨਾ, ਆਈ ਥਿੰਕ ਕਿ ਉਹਦੇ ਵਾਸਤੇ ਮੈਂ ਨਾਂ ਨਹੀਂ ਯੂਜ਼ ਕਰ ਸਕਦਾ ਵੀ ਉਹਨਾਂ ਦੀ ਕਿਸੇ ਵੀ ਗੱਲ ਤੇ ਯਕੀਨ ਕਰਨ ਵਾਲਾ ਬੰਦਾ ਕਿੰਨਾ ਕੁ ਮੂਰਖ ਹੋਏਗਾ, ਨੰਬਰ ਵਨ ਜੀ। ਦੂਜੀ ਚੀਜ਼ ਜਿਹੜੀ ਹੈ ਕਿ ਇੰਡੀਆ ਦੇ ਵਿੱਚ, ਅਗਰ ਇੰਡੀਆ ਦੇ ਵਿੱਚ ਤਰੱਕੀ ਹੋਣੀ ਹੈ, ਇਹ ਨਹੀਂ ਡਾਊਟ ਕਿ ਇੰਡੀਆ ਤਰੱਕੀ ਨਹੀਂ ਕਰ ਸਕਦਾ। ਜੇ ਅਸੀਂ ਲੋਕ ਬਾਹਰ ਆ ਕੇ ਇਹਨਾਂ ਮੁਲਕਾਂ ਦੀਆਂ ਤਰੱਕੀਆਂ ਦੇ ਵਿੱਚ ਹਿੱਸਾ ਪਾ ਸਕਦੇ ਹਾਂ ਤੇ ਇੰਡੀਆ ਦੇ ਵਿੱਚ ਵੀ ਪਾ ਸਕਦੇ ਹਾਂ। ਸਿਰਫ ਇੰਡੀਆ ਦੇ ਵਿੱਚ ਨੰਬਰ ਮਤਲਬ ਦੋ ਗੱਲਾਂ ਜਿਹੜੀਆਂ ਬਹੁਤ ਜ਼ਰੂਰੀ ਨੇ, ਨੰਬਰ ਵਨ ਤਾਂ ਫੰਡਾਮੈਂਟਲ ਰਾਈਟਸ ਜਿਹੜੇ ਨੇ ਉਹਨਾਂ ਦੀ ਅੰਡਰਸਟੈਂਡਿੰਗ ਸਭ ਨੂੰ ਹੋਣੀ ਚਾਹੀਦੀ ਹੈ, ਕੋਈ ਵੀ ਹੋਵੇ ਉਹਨੂੰ ਹੋਣੀ ਚਾਹੀਦੀ ਹੈ, ਮਿਲਣੇ ਚਾਹੀਦੇ ਨੇ। ਤੇ ਸਭ ਤੋਂ ਵੱਡੀ ਗੱਲ ਜਿਹੜੀ ਆ ਕਿ ਜਿਹੜਾ ਬੰਦਾ ਧਰਮ ਦੇ ਨਾਂ ਤੇ, ਰੇਸ ਦੇ ਨਾਂ ਤੇ, ਜਾਤ ਦੇ ਨਾਂ ਤੇ ਇਲੈਕਸ਼ਨ ਲੜਦਾ ਨਾ ਬੰਦਾ, ਉਸ ਬੰਦੇ ਦੇ ਪੇਪਰ ਹੀ ਨਹੀਂ ਫਾਈਲ ਹੋਣੇ ਚਾਹੀਦੇ। ਓਕੇ, ਦੈਟ ਸ਼ੁਡ ਬੀ ਸਮ ਚੇਂਜਸ ਇਨ ਦਾ ਲਾ, ਦਾ ਵਨ ਹੂ ਡਸ ਦਾ ਕਨਵੈਸਿੰਗ ਔਨ ਦਾ ਬੇਸਿਸ ਆਫ ਦੀਸ ਟਾਈਪ ਆਫ ਥਿੰਗ ਕਿ ਧਰਮ ਹੈ ਜੀ ਜਾਂ ਜਾਤ ਹੈ ਜੀ ਜਾਂ ਫਲਾਣਾ ਢਿਮਕਾ ਜੀ, ਉਸ ਬੰਦੇ ਨੂੰ ਇਲੈਕਸ਼ਨ ਲੜਨ ਦਾ ਰਾਈਟ ਹੀ ਨਹੀਂ ਦੇਣਾ ਚਾਹੀਦਾ, ਦੈਟਸ ਇਟ। ਮਿਹਰਬਾਨੀ ਮਿਹਰਬਾਨੀ ਜਸ ਕੰਵਰ, ਇੰਟਰਸਟਿੰਗ ਵਿਚਾਰ ਆ। ਜੇ ਇਹਨਾਂ ਦੇ ਵਿਚਾਰ ਜਿਹੜੇ ਆ ਉਹ ਲਾਗੂ ਹੋ ਗਏ, ਇੰਪਲੀਮੈਂਟ ਹੋ ਗਏ, ਤਾਂ ਮੇਰੇ ਖਿਆਲ ਕਈ ਸਿਆਸੀ ਪਾਰਟੀਆਂ ਜਿਹੜੀਆਂ ਵਾ ਉਹ ਸ਼ਾਇਦ ਚੋਣ ਜਿਹੜੀ ਪ੍ਰਕਿਰਿਆ ਵਾ, ਸਿਸਟਮ ਆ, ਉਹਦੇ 'ਚੋਂ ਸ਼ਾਇਦ ਉਹ ਬਾਹਰ ਹੋ ਜਾਣਗੇ। ਪਰ ਇੰਟਰਸਟਿੰਗ ਵਿਚਾਰ ਆ, ਮੇਰੇ ਖਿਆਲ ਇਹਨਾਂ ਗੱਲਾਂ ਦੇਖੋ, ਇਹ ਮੰਨੇ ਜਾਣ ਨਾ ਮੰਨੇ ਜਾਣ, ਪਰ ਇਹਨਾਂ ਸਾਰੀਆਂ ਗੱਲਾਂ 'ਤੇ ਵਿਚਾਰ ਚਰਚਾ ਜ਼ਰੂਰ ਹੋਣੀ ਚਾਹੀਦੀ ਆ। ਡੈਮੋਕ੍ਰੇਸੀ ਦੀ ਇਹੋ ਹੀ ਖੂਬਸੂਰਤੀ ਹੁੰਦੀ ਆ। ਪਰ ਸਾਡੇ ਇੱਥੇ ਡਾਈਸੈਂਟ ਜਿਹੜਾ ਵਾ ਨਾ, ਜਿਹੜੀ ਖੁੱਲ੍ਹੀ ਗੱਲ ਆ, ਉਹਦੇ 'ਤੇ ਇੱਕ ਤਰੀਕੇ ਦਾ ਪ੍ਰੈਸ਼ਰ ਪੈ ਜਾਂਦਾ ਵਾ ਵੀ ਇਹ ਗੱਲ ਜਿਹੜੀ ਆ ਨਹੀਂ ਬਾਹਰ ਆਉਣੀ ਚਾਹੀਦੀ। ਸੋ ਮੇਰੇ ਖਿਆਲ ਸਾਨੂੰ ਇੱਕ ਡਾਈਸੈਂਟ ਜਿਹੜਾ ਵਾ ਇਹ ਟੋਲਰੇਟ ਸਹਿਣ ਦੀ ਸਾਨੂੰ ਡਾਈਸੈਂਟ ਸਹਿਣ ਦੀ ਸ਼ਕਤੀ ਜਿਹੜੀ ਆ ਉਹ ਸਾਡੇ ਸਿਸਟਮ ਦੇ ਵਿੱਚ ਲਿਆਉਣੀ ਚਾਹੀਦੀ ਆ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹੈਲੋ ਹੈਲੋ, ਹਾਂਜੀ ਭਾਈ ਸਾਹਿਬ। ਹਾਂਜੀ, ਮੈਂ ਸੰਜੀਵ ਕੁਮਾਰ ਬੋਲ ਰਿਹਾ ਜੀ, ਕੈਨੇਡਾ ਤੋਂ। ਹਾਂਜੀ ਸੰਜੀਵ ਜੀ, ਮੈਂ ਇੱਕ ਗੱਲ ਕਹਿਣੀ ਸੀ, ਵੈਸੇ ਤੁਹਾਡਾ ਪ੍ਰੋਗਰਾਮ ਰੋਜ਼ ਦੇਖਦੇ ਹਾਂ, ਕਦੀ ਮਿਸ ਨਹੀਂ ਕਰਦੇ ਜੀ। ਜੇ ਕਹਿੰਦੇ ਸਬਕਾ ਸਾਥ ਸਬਕਾ ਵਿਕਾਸ, ਇਹ ਆਪਣੀ ਗੌਰਮੈਂਟ ਨੂੰ ਤਾਂ ਨਾਲ ਨਹੀਂ ਲੈ ਕੇ ਚੱਲਦੇ, ਦਿੱਲੀ ਗੌਰਮੈਂਟ ਨੂੰ ਤਾਂ ਆਪਣੇ ਨਾਲ ਨਹੀਂ ਲੈ ਕੇ ਚੱਲਦੇ, ਆਮ ਜਨਤਾ ਨੂੰ ਕੀ ਨਾਲ ਲੈ ਕੇ ਚੱਲਣਗੇ ਇਹ? ਕਰਪਸ਼ਨ ਨੂੰ ਇਹ ਬੰਦ ਨਹੀਂ ਕਰਨ ਦਿੰਦੇ, ਗੌਰਮੈਂਟ ਦੇ ਟੰਗ ਡਾਂਦੇ, ਆਮ ਬੰਦੇ ਦੀ ਕੀ ਗੱਲ ਕਰਨਗੇ ਇਹ? ਪਰ ਸੰਜੀਵ ਜੀ, ਤੁਹਾਨੂੰ ਕੀ ਲੱਗਦਾ ਵਾ ਫਿਰ ਗਵਰਨਮੈਂਟ ਨੂੰ ਬਹੁਤ ਲੋਕਾਂ ਦਾ ਸਾਥ ਕਿਉਂ ਮਿਲ ਰਿਹਾ ਵਾ? ਬਹੁਤ ਲੋਕਾਂ ਦਾ ਸਾਥ ਦਿਖਾਵੇਬਾਜ਼ੀ ਕਰਕੇ ਮਿਲ ਰਿਹਾ ਜੀ, ਕਿਉਂਕਿ ਵੇਖੋ ਨਾ ਪਿਛਲੀਆਂ ਚੋਣਾਂ ਦੇ ਵਿੱਚ ਕਿੰਨੀ ਇਹਨਾਂ ਨੂੰ ਵੋਟ ਪਈ ਆ, ਔਰ ਹੁਣ ਤਾਂ ਇੱਕ ਭੇਡ ਚਾਲ ਸੀ ਜੀ, ਪੈ ਗਈ। ਸੋ ਤੁਹਾਨੂੰ ਲੱਗਦਾ ਵਾ ਵੀ ਜਿਹੜੀਆਂ ਗਾਂਹ ਚੋਣਾਂ ਹੋਣੀਆਂ ਉਹਦੇ ਵਿੱਚ ਇਹੋ ਜਿਹੀ ਚੀਜ਼ ਨਹੀਂ ਹੋਊਗੀ? ਬਿਲਕੁਲ ਨਹੀਂ ਹੋਣੀ ਚਾਹੀਦੀ ਜੀ, ਕਿਉਂਕਿ ਬੇਸਿਕ ਲੈਵਲ ਦੇ ਜੇ ਕਰਪਸ਼ਨ ਫੜਨ ਦੀ ਕੋਸ਼ਿਸ਼ ਕਰਦੇ ਆ ਤਾਂ ਉੱਤੋਂ ਕੋਈ ਨਾ ਕੋਈ ਤੰਗ ਪਸਾ ਦਿੰਦੇ ਆ ਵਿੱਚ ਉਹਦੇ। ਓਕੇ ਸੰਜੀਵ, ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢ ਕੇ ਕਾਲ ਕੀਤੀ। ਦੇਖਦੇ ਹਾਂ, ਮੈਂ ਵਿੱਚ ਕਾਲ ਛੁੱਟੀਆਂ ਇਸ ਕਰਕੇ ਲੈ ਰਿਹਾ ਵਾਂ, ਵਿੱਚ ਕੱਟਣਾ ਪੈਂਦਾ ਮੈਨੂੰ, ਕਿਉਂਕਿ ਮੈਂ ਚਾਹੁੰਦਾ ਵੀ ਜਿੰਨੇ ਜ਼ਿਆਦਾ ਲੋਕ ਜਿਹੜੇ ਇਸ ਪ੍ਰੋਗਰਾਮ 'ਚ ਹਿੱਸਾ ਲੈ ਸਕਣ ਉਨਾ ਹੀ ਚੰਗਾ। ਹੈਲੋ ਹੈਲੋ, ਹਾਂਜੀ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਮੈਂ ਅਮਨਦੀਪ ਸਿੰਘ ਬੋਲ ਰਿਹਾ ਜੀ, ਕੈਲੀਫੋਰਨੀਆ ਤੋਂ। ਹਾਂਜੀ ਭਾਈ ਸਾਹਿਬ। ਸਰ, ਇਸ ਬਾਰੇ ਵਿਚਾਰ ਇਹ ਹੈ ਜੀ, ਜਿਹੜਾ ਇਹਨਾਂ ਦਾ ਨਾਰਾ ਸੀਗਾ ਸਬਕਾ ਸਾਥ ਸਬਕਾ ਵਿਕਾਸ ਜੀ, ਇਹ ਮੈਨੂੰ ਲੱਗਦਾ ਵੀ ਬੜੀ ਬੁਰੀ ਤਰ੍ਹਾਂ ਮਿਸਅੰਡਰਸਟੂਡ ਹੋ ਗਿਆ ਜੀ। ਓਕੇ, ਤੇ ਇਹ ਐਕਚੁਲੀ ਜਿਹੜਾ ਵਿਕਾਸ ਸੀਗਾ, ਜਿਹੜੀ ਕਾਰਪੋਰੇਟ ਲੌਬੀ ਹੈਗੀ ਆ, ਅੰਬਾਨੀ ਅੰਡਾਨੀ ਤੇ ਜਿਹੜੀ ਸਾਰੀ ਉਹਨਾਂ ਦਾ ਵਿਕਾਸ ਦੀ ਗੱਲ ਹੋ ਰਹੀ ਸੀਗੀ, ਤੇ ਇਹ ਅਸੀਂ ਗਲਤ ਪਾਸੇ ਲੈ ਗਏ ਗੱਲ। ਹਾਂਜੀ, ਤੇ ਹਾਲੀ ਵੀ ਸਮਾਂ ਦੇਖੋ, ਸਰਕਾਰ ਨੂੰ ਹਾਲੀ ਸਾਲ ਡੇਢ ਸਾਲ ਹੀ ਹੋਇਆ ਵਾ, ਹਾਲੀ ਬਹੁਤ ਟਾਈਮ ਆ, ਮੇਰੇ ਖਿਆਲ ਕਰੈਕਟਿਵ ਮੈਜਰਸ ਲੈ ਜਾ ਸਕਦੇ ਆ। ਹਾਂਜੀ, ਨਹੀਂ ਦੇਖੋ, ਹੁਣ ਜਿਹੜਾ ਇਹਨਾਂ ਨੇ ਫੋਨ ਪਿੱਛੇ ਜੇ ਹੁਣ ਫੋਨ ਕੀਤਾ ਲਾਂਚ, ਸਮਾਰਟ ਫੋਨ ਕਹਿੰਦੇ ਵੀ 251 ਰੁਪਏ ਦਾ ਆ ਰਿਹਾ ਜੀ ਜੀ, ਇਹ ਸਿੱਧਾ ਹੀ ਜਿਹੜਾ ਹੈਗਾ ਵੀ ਇਹ ਫਾਇਦਾ ਹੋ ਰਿਹਾ ਕਾਰਪੋਰੇਟਸ ਨੂੰ, ਕਿਉਂਕਿ ਉਹਨਾਂ ਨੂੰ ਆਨਲਾਈਨ ਐਵਰੀਥਿੰਗ ਆਉਣਾ ਵੀ ਆਨਲਾਈਨ, ਤੇ ਉਸ ਉਹਨਾਂ ਨੂੰ ਦੇੜੋ ਨੀਡ ਹੈ ਨਹੀਂ, ਕੋਈ ਇੰਪਲੋਈ ਦੀ ਲੋੜ ਨਹੀਂ ਉਹਨਾਂ ਨੂੰ ਹੋਊਗੀ। ਇਹ ਤਾਂ ਪ੍ਰੋਬਲਮ ਦੇਖੋ, ਅਮੈਰੀਕਾ ਦੇ ਵਿੱਚ ਅਸੀਂ ਰਹਿ ਰਹੇ ਹਾਂ, ਸਾਨੂੰ ਪਤਾ ਵੀ ਇੱਥੇ ਅਨਇੰਪਲੋਇਮੈਂਟ ਜਿਹੜਾ ਵੀ ਉਹ ਵੱਧ ਰਿਹਾ ਬਿਕੋਜ਼ ਆਫ ਦਿਸ ਇੰਟਰਨੈਟ ਐਂਡ ਆਲ ਦਿਸ ਟੈਕਨੋਲੋਜੀ। ਓਕੇ, ਤੇ ਆਈ ਡੋਂਟ ਥਿੰਕ ਇੰਡੀਆ ਕੈਨ ਹੈਂਡਲ ਆਲ ਦਿਸ ਥਿੰਗ, ਬਿਕੋਜ਼ ਉੱਥੇ ਤੇ ਆਪਣੇ ਕੋਲ ਪਹਿਲਾਂ ਹੀ ਅਨਇੰਪਲੋਇਮੈਂਟ ਰੇਟ ਬਹੁਤ ਹਾਈ ਹੈਗਾ ਜੀ। ਜੀ ਜੀ, ਸੋ ਇਹਦਾ ਮਤਲਬ ਹੈ ਸਾਨੂੰ ਬਾਹਰਲੇ ਮੁਲਕਾਂ ਨੂੰ ਬਲਾਈਂਡਲੀ ਬਿਨਾਂ ਸੋਚੇ ਸਮਝੇ ਐਮੂਲੇਟ
ਉਹਨਾਂ ਨੂੰ ਐਮੂਲੇਟ ਨਹੀਂ ਕਰਨਾ ਚਾਹੀਦਾ? ਬਿਲਕੁਲ ਬਿਲਕੁਲ ਜੀ, ਬਿਲਕੁਲ ਬਲਾਈਂਡ ਨਹੀਂ, ਕਿਉਂਕਿ ਉੱਥੇ ਆਪਣੀ ਸਿਚੁਏਸ਼ਨ ਹੋ ਰਿਹਾ, ਉੱਥੇ ਆਪਣਾ ਟੋਟਲੀ ਡਿਫਰੈਂਟ ਆ ਜਿਹੜਾ ਉੱਥੇ ਇਨਵਾਇਰਮੈਂਟ। ਬਿਲਕੁਲ, ਬਾਹਰ ਦੇ ਮੁਲਕਾਂ ਦੀ ਨਕਲ ਕਰਨ ਦੀ ਬਜਾਏ ਸਾਨੂੰ ਆਪਣੇ ਵੱਲ ਅੰਦਰ ਝਾਤੀ ਮਾਰ ਕੇ ਵੇਖਣਾ ਚਾਹੀਦਾ ਵੀ ਸਾਨੂੰ ਕੀ ਕਰਨ ਦੀ ਲੋੜ। ਬਹੁਤ ਬਹੁਤ ਮਿਹਰਬਾਨੀ, ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਵਿਚਾਰ ਰੱਖਣਾ ਚਾਹੁੰਦੇ। ਹੈਲੋ, ਸਤਿ ਸ਼੍ਰੀ ਅਕਾਲ ਸੰਧੂ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਰੂਪ ਸਿੰਘ ਸੰਧੂ ਬੋਲਦਾ ਜੀ, ਸਿਆਟਲ ਤੋਂ। ਹਾਂਜੀ ਹਾਂਜੀ ਰੂਪ ਸਿੰਘ ਜੀ, ਵਧੀਆ ਜੀ ਤੁਹਾਡਾ ਮੁੱਦਾ ਅੱਜ ਦਾ, ਬਹੁਤ ਵਧੀਆ ਜੀ। ਹਾਂਜੀ ਭਾਈ ਸਾਹਿਬ, ਕੀ ਕਹਿਣਾ ਚਾਹੁੰਦੇ ਜੇ, ਤੁਹਾਡਾ ਕੀ ਵਿਚਾਰ ਹੈ? ਇਹੀ ਆ ਜੀ, ਮਤਲਬ ਕਿ ਇਸ ਮੁੱਦੇ ਤੇ ਗੱਲ ਕਰਨੀ ਸੀ, ਮਤਲਬ ਕਿ ਜਿਹੜੇ ਹਾਲਾਤ ਚੱਲ ਰਹੇ ਉਹਦੇ ਮੁਤਾਬਕ ਤਾਂ ਮੇਰਾ ਖਿਆਲ ਆ ਵੀ ਨਹੀਂ ਸਭ ਦਾ ਵਿਕਾਸ ਹੋਣਾ ਜੀ। ਨਹੀਂ ਹਾਲਾਤ ਮੇਰੇ ਖਿਆਲ ਜੇ ਲੋਕੀ ਦਬਾਅ ਪਾਉਣ, ਪ੍ਰੈਸ਼ਰ ਪਾਉਣ ਤੇ ਹਾਲਾਤ ਬਦਲ ਵੀ ਸਕਦੇ ਆ ਨਾ। ਉਹ ਤਾਂ ਹੈ ਜੀ, ਪਰ ਮਤਲਬ ਜਿਹੜੀ ਗੌਰਮੈਂਟ ਹੈ ਵਪਾਰੀ ਵਰਗ ਦੀ ਸਰਕਾਰ ਆ ਜੀ। ਵਪਾਰੀ ਵਰਗ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਨਹੀਂ? ਨਹੀਂ ਜੀ, ਅਬਾਨੀ ਅਡਾਨੀ ਆਪਣੇ ਬਾਬਾ ਰਾਮਦੇਵ ਜੀ ਸਭ ਇਹਨਾਂ ਨੂੰ ਜਿਹੜੇ ਹੋ ਰਹੇ ਆ, ਇਹਨਾਂ ਦਾ ਵਿਕਾਸ ਜ਼ਰੂਰ ਹੋ ਰਿਹਾ ਜੀ, ਪਬਲਿਕ ਦਾ ਵਿਕਾਸ ਅਜੇ ਤੱਕ ਤਾਂ ਕਿਤੇ ਦਿਸਦਾ ਨਹੀਂ। ਮਿਹਰਬਾਨੀ ਮਿਹਰਬਾਨੀ, ਇੱਕ ਬੜੇ ਅਫਸੋਸ ਦੀ ਗੱਲ ਆ, ਪਿਛਲੀ ਸਰਕਾਰ ਬਾਰੇ ਵੀ ਕਿਹਾ ਜਾਂਦਾ ਸੀ ਵੀ ਅਮੈਰੀਕਨ ਲੌਬੀ ਦੇ ਨਾਲ ਸੀ ਉਹ ਸਰਕਾਰ, ਉਹਦੇ ਹੱਕ ਦੀ ਗੱਲ ਕਰਦੀ ਸੀ। ਇਸ ਸਰਕਾਰ ਬਾਰੇ ਵੀ ਉਹੀ ਗੱਲਾਂ ਹੋਈਆਂ, ਅੰਬਾਨੀ ਅਡਾਨੀ ਜਿਵੇਂ ਉਹਨਾਂ ਨੇ ਗੱਲ ਕੀਤੀ ਆ, ਇਨਫੈਕਟ ਇਹ ਸਾਰੇ ਵੱਡੇ ਬਿਜ਼ਨਸ ਹਾਊਸਿਸ ਆ ਔਰ ਇਹਨਾਂ ਦੇ ਨਾਲ ਇਹ ਸਰਕਾਰ ਜਿਹੜੀ ਹੈ, ਇਹਨਾਂ ਦੇ ਇਸ਼ਾਰੇ 'ਤੇ ਸਰਕਾਰ ਚੱਲਦੀ ਹੈ। ਇਹ ਸਹੀ ਹੋਵੇ ਨਾ ਹੋਵੇ, ਸਾਡੇ ਕੋਲ ਕੋਈ ਪੁਖਤਾ ਸਬੂਤ ਇੱਕ ਦੋ ਕੇਸਿਸ ਦੇ ਵਿੱਚ ਤਾਂ ਹੋ ਸਕਦੇ ਆ, ਉਸ ਤੋਂ ਜ਼ਿਆਦਾ ਨਹੀਂ, ਪਰ ਫਿਰ ਵੀ ਇੱਕ ਪਰਸੈਪਸ਼ਨ ਬਣ ਜਾਂਦਾ ਔਰ ਇਹ ਪਰਸੈਪਸ਼ਨ ਇਸ ਵੇਲੇ ਵਾਪਸ ਸਰਕਾਰ ਜਿਹੜੀ ਆ ਇਹ ਕਾਰਪੋਰੇਟ ਹਾਊਸਿਸ ਦੀ ਮਦਦ ਕਰ ਰਹੀ ਹੈ। ਇੱਕ ਹੋਰ ਕਾਲ ਲੈ ਕੇ ਫਿਰ ਅਸੀਂ ਪ੍ਰੋਗਰਾਮ ਦੀ ਸਮਾਪਤੀ ਕਰਾਂਗੇ। ਹੈਲੋ, ਹੈਲੋ ਸੰਧੂ ਸਾਹਿਬ, ਜਗਰਾਜ ਗਿੱਲ ਬੋਲਦਾ ਜੀ, 10 ਕੁ ਲਾਈਨਾਂ ਲਿਖੀਆਂ, ਪਲੀਜ਼ ਸੁਣ ਲਿਓ। ਹਾਂਜੀ ਜਗਰਾਜ ਜੀ। ਮੋਦੀ ਵਿਦੇਸ਼ ਬਿਨਾਂ, ਬੈਰੂਪੀਆ ਭੇਸ ਬਿਨਾਂ, ਅਤੇ ਜੁਲਾਹਾ ਖੇਸ ਬਿਨਾਂ ਕਾਹਦੇ ਜੋਗੇ, ਭਾਜਪਾ ਅੰਬਾਨੀ ਬਿਨਾਂ, ਅਤੇ ਐਸ਼ ਜਵਾਨੀ ਬਿਨਾਂ, ਅਤੇ ਦੋਹਤਾ ਨਾਨੀ ਬਿਨਾਂ, ਤਿੰਨੇ ਕਾਹਦੇ ਜੋਗੇ, ਕੇਜਰੀਵਾਲ ਝਾੜੂ ਬਿਨਾਂ, ਅਤੇ ਪੈਨਸਲ ਕਾਲੂ ਬਿਨਾਂ, ਅਤੇ ਬੱਚਾ ਨਾਲੂ ਬਿਨਾਂ ਕਾਹਦੇ ਜੋਗੇ, ਅਤੇ ਨਤੀਸ਼ ਲਾਲੂ ਬਿਨਾਂ, ਸਮੋਸਾ ਆਲੂ ਬਿਨਾਂ, ਅਤੇ ਰਾਮੂ ਵਾਲੀਆ ਚਾਲੂ ਬਿਨਾਂ ਕਾਹਦੇ ਜੋਗੇ, ਰਾਹੁਲ ਮੰਮੀ ਬਿਨਾਂ, ਅਤੇ ਢਾਰਾ ਥੰਮੀ ਬਿਨਾਂ, ਅਤੇ ਬਰਫ਼ ਜੰਮੀ ਬਿਨਾਂ ਕਾਹਦੇ ਜੋਗੇ, ਬਾਦਲ ਕੇ ਗੱਪ ਬਿਨਾਂ, ਬਾਦਲ ਕੇ ਗੱਪ ਬਿਨਾਂ, ਅਤੇ ਰੈਲੀ ਖੱਪ ਬਿਨਾਂ, ਅਤੇ ਜੋਗੀ ਸੱਪ ਬਿਨਾਂ ਕਾਹਦੇ ਜੋਗੇ, ਮਜੀਠੀਆ ਜੀਜੇ ਬਿਨਾਂ, ਅਤੇ ਗੋਰੀ ਪੀਜੇ ਬਿਨਾਂ, ਅਤੇ ਵਿਆਹ ਡੀਜੇ ਬਿਨਾਂ ਕਾਹਦੇ ਜੋਗੇ, ਮੱਕੜ ਗੋਲਕ ਬਿਨਾਂ, ਅਤੇ ਗੀਤ ਢੋਲਕ ਬਿਨਾਂ, ਅਤੇ ਸੇਬ ਫੋਲਕ ਬਿਨਾਂ ਕਾਹਦੇ ਜੋਗੇ, ਵਪਾਰੀ ਲੁੱਟਣ ਬਿਨਾਂ, ਪੁਲਸੀਆ ਕੁੱਟਣ ਬਿਨਾਂ, ਅਤੇ ਹੰਕਾਰ ਟੁੱਟਣ ਬਿਨਾਂ ਕਾਹਦੇ ਜੋਗੇ, ਦਲਾਲ ਧੋਖੇ ਬਿਨਾਂ, ਅਤੇ ਚੌਂਕੀਦਾਰ ਹੋਕੇ ਬਿਨਾਂ, ਅਤੇ ਚਾਹ ਖੋਖੇ ਬਿਨਾਂ ਕਾਹਦੇ ਜੋਗੇ, ਮਲੂਕਾ ਥੱਪੜ ਬਿਨਾਂ, ਅਤੇ ਮੱਕੜ ਰੱਫੜ ਬਿਨਾਂ, ਅਤੇ ਲੰਗਰ ਤੱਪੜ ਬਿਨਾਂ ਕਾਹਦੇ ਜੋਗੇ, ਅਤੇ ਗਿੱਲ ਗਾਲ ਬਿਨਾਂ, ਅਤੇ ਚਰਖਾ ਮਾਲ ਬਿਨਾਂ, ਅਤੇ ਗਾਹਕ ਕਾਲ ਬਿਨਾਂ ਕਾਹਦੇ ਜੋਗੇ। ਥੈਂਕ ਯੂ, ਬਹੁਤ ਮਿਹਰਬਾਨੀ, ਬਹੁਤ ਮਿਹਰਬਾਨੀ ਜਗਰਾਜ ਗਿੱਲ ਜੀ। ਮੈਂ ਡਰ ਲਿਆ ਸੀ ਵੀ ਕਿਤੇ ਤੁਸੀਂ ਮੀਡੀਆ ਦੇ ਬਾਰੇ ਪਤਾ ਨਹੀਂ ਕੀ ਕਹਿਣਾ ਵਾ, ਸ਼ੁਕਰੀਆ ਵੀ ਮੀਡੀਆ ਨੂੰ ਤੁਸੀਂ ਇਹਦੇ 'ਚ ਇਹ ਸਾਰੇ ਆਪਣੀ ਕਵਿਤਾ ਦੇ ਵਿੱਚ ਨਹੀਂ ਲਪੇਟਿਆ। ਜੋ ਅੱਜ ਆਪਾਂ ਵਿਚਾਰ ਚਰਚਾ ਕੀਤੀ ਆ, ਇਹ ਸਭ ਤੋਂ ਜ਼ਾਹਿਰ ਹੈ ਕਿ ਜੇ ਵਾਕਿਆ ਹੀ ਮੋਦੀ ਸਰਕਾਰ ਨੇ ਸਭ ਕਾ ਸਾਥ ਲੈ ਕੇ ਚੱਲਣਾ ਵਾ, ਤਾਂ ਪ੍ਰਧਾਨ ਮੰਤਰੀ ਨੂੰ ਖੁਦ ਦਖਲ ਦੇ ਕੇ ਬੀਜੇਪੀ, RSS, ਸ਼ਿਵ ਸੈਨਾ, VHP, ਬਜਰੰਗ ਦਲ, ਇਹੋ ਜਿਹੀਆਂ ਜਿਹੜੀਆਂ ਸੰਸਥਾਵਾਂ ਵਾ, ਉਹਨਾਂ ਨੂੰ ਇਹੋ ਜਿਹੀਆਂ ਸੰਸਥਾਵਾਂ ਵਰਗੀਆਂ ਸੰਸਥਾਵਾਂ ਨੂੰ ਗੈਰ ਜ਼ਿੰਮੇਵਾਰ ਬਿਆਨਬਾਜ਼ੀ ਤੋਂ ਸਰਕਾਰ ਨੂੰ, ਮੋਦੀ ਸਾਹਿਬ ਨੂੰ, ਪ੍ਰਧਾਨ ਮੰਤਰੀ ਨੂੰ ਤਾੜਨਾ ਹੋਊਗਾ। ਇਹ ਬਹੁਤ ਜ਼ਰੂਰੀ ਆ, ਕਿਉਂਕਿ ਇਹਨਾਂ ਦੀ ਜਿਹੜੀ ਬਿਆਨਬਾਜ਼ੀ ਹੋ ਰਹੀ ਆ ਉਹਦੇ ਨਾਲ ਲੋਕਾਂ ਦੇ ਵਿੱਚ ਪੈ ਦੀ ਫੀਲਿੰਗ ਆ। ਇਨਫੈਕਟ ਉਹ ਲੋਕ ਜਿਹੜੇ ਆ ਉਹ ਜੁੜਦੇ ਨਹੀਂ, ਟੁੱਟਦੇ ਆ ਇਸ ਸਿਸਟਮ ਦੇ ਨਾਲੋਂ, ਔਰ ਇਸੇ ਕਰਕੇ ਸਿਸਟਮ ਦੇ ਇਸ ਵੇਲੇ ਜੋ ਹੋ ਰਿਹਾ ਵਾ ਉਹਦੀ ਆਲੋਚਨਾ ਹੋ ਰਹੀ ਆ। ਹੁਣ ਸਮਾਂ ਖਤਮ ਹੋ ਰਿਹਾ, ਹੁਣ ਆਪਾਂ ਕੱਲ੍ਹ ਮਿਲਾਂਗੇ। ਕੱਲ੍ਹ ਆਪਾਂ ਗੱਲ ਕਰਾਂਗੇ ਭਾਰਤ ਦੀ ਨਿਆਂ ਪ੍ਰਣਾਲੀ ਦੀ। ਸਮੇਂ ਸਮੇਂ 'ਤੇ ਨਿਆਂ ਪ੍ਰਣਾਲੀ ਦੀ ਆਲੋਚਨਾ ਵੀ ਹੁੰਦੀ ਆ, ਅਤੇ ਇਹ ਵੀ ਕਿਹਾ ਜਾਂਦਾ ਕਿ ਇਸ 'ਚ ਕਈ ਤਰ੍ਹਾਂ ਦੇ ਬਦਲਾਵ, ਚੇਂਜਿਸ, ਅਮੈਂਡਮੈਂਟਸ ਦੀ ਲੋੜ ਆ। ਸਾਡੇ ਜਸਟਿਸ ਸਿਸਟਮ 'ਚ ਕਿਹੋ ਜਿਹੇ ਬਦਲਾਵ ਲਿਆਉਣ ਦੀ ਲੋੜ ਆ, ਬੜਾ ਗੰਭੀਰ ਮਸਲਾ ਵਾ ਇਹ। ਮੈਂ ਚਾਹੂੰਗਾ ਤੁਹਾਡੇ 'ਚੋਂ ਬਹੁਤ ਸਾਰੇ ਲੋਅ ਗ੍ਰੈਜੂਏਟਸ ਵੀ ਹੋਣਗੇ, ਉੱਥੋਂ ਵੀ ਤੁਸੀਂ ਸਿਸਟਮ ਵੇਖੇ ਆ, ਕਿ ਉਹ ਸਿਸਟਮ ਦੇ ਤਹਿਤ ਆਪਣੇ ਤੁਸੀਂ ਸਾਨੂੰ ਵਿਚਾਰ ਦਿਓ। ਇਹ ਆਪਾਂ ਮਸਲਾ ਜਿਹੜਾ ਵਾ ਇੰਡੀਅਨ ਜਸਟਿਸ ਸਿਸਟਮ ਦਾ ਮਸਲਾ ਜਿਹੜਾ ਵਾ ਇਹ ਆਪਾਂ ਕੱਲ੍ਹ ਵਿਚਾਰਾਂਗੇ। ਸੋ ਅੱਜ ਇੰਨਾ ਹੀ, ਨਮਸਕਾਰ, ਸਤਿ ਸ਼੍ਰੀ ਅਕਾਲ, ਖੁਦਾ ਹਾਫਿਜ਼।